ਕੁਝ ਐਸੀਆਂ ਬਿਮਾਰੀਆਂ ਨੇ, ਕੁਝ ਐਸੇ ਨਾਮ ਨੇ ਜਿਹੜੀ ਸਾਡੀ ਡੇਲੀ ਲਾਈਫ ਦੇ ਵਿੱਚ ਹਰ ਘਰ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਉਹਨਾਂ ਦੇ ਵਿੱਚ ਨਾਮ ਆਉਂਦਾ ਬਲੱਡ ਪ੍ਰੈਸ਼ਰ ਦਾ, ਉਹਨਾਂ 'ਚ ਨਾਮ ਆਉਂਦਾ ਡਾਇਬੀਟੀਜ਼ ਦਾ, ਉਹਨਾਂ 'ਚ ਨਾਮ ਆਉਂਦਾ ਕੋਲੈਸਟਰੋਲ ਦਾ। ਸਾਰੇ ਕਹਿੰਦੇ ਆ ਵੀ ਸਾਨੂੰ ਕੋਲੈਸਟਰੋਲ ਹੈਗਾ, ਆ ਕੇ ਕਲੀਨਿਕ 'ਚ ਕਹਿੰਦੇ ਆ, ਪਰ ਅਸੀਂ ਕੋਈ ਤਲੀਆਂ ਹੋਈਆਂ ਚੀਜ਼ਾਂ ਨਹੀਂ ਖਾਂਦੇ। ਇੱਦਾਂ ਦੀ ਬਿਲਕੁਲ ਨਹੀਂ ਚੀਜ਼ ਖਾਂਦੇ। ਤਲੀਆਂ ਹੋਈਆਂ ਚੀਜ਼ਾਂ ਸਾਡੇ ਬਿਲਕੁਲ ਬੰਦ ਆ, ਪਰ ਸਾਡੇ ਸਟਿਲ ਕੋਲੈਸਟਰੋਲ ਹੈਗਾ। ਨੰਬਰ 1 ਰੀਜ਼ਨ ਫॉर ਹਾਈ ਕੋਲੈਸਟਰੋਲ ਇਜ਼ ਸ਼ੂਗਰ ਖਾਣੀ। ਅੱਛਾ। ਹਾਂਜੀ, ਤੇ ਰਿਫਾਈਨਡ ਫਲਾਵਰਸ। ਹੁਣ ਜਦੋਂ ਜ਼ਖਮ ਹੋ ਜਾਂਦੇ, ਅਸੀਂ ਇਨਫਲੇਮੇਸ਼ਨ ਸ਼ੂਗਰ ਨਾਲ ਹੋਈ, ਹੁਣ ਉਹ ਜ਼ਖਮ ਹੋ ਗਏ। ਹੁਣ ਕੋਈ ਵੀ ਕੋਲੈਸਟਰੋਲ ਆਪਣੀ ਬਲੱਡ ਵਿੱਚ ਜਾਂਦਾ, ਉਹਨੇ ਉੱਥੇ ਜਾ ਕੇ ਦੇਖ ਲੈਣਾ ਵੀ ਜ਼ਖਮ ਹੋਇਆ, ਦੈਨ ਇਟਸ ਗੋਨਾ ਸਟੇ ਦੇਅਰ। ਅੱਛਾ। ਉਹਨੂੰ ਇੱਦਾਂ ਹੁੰਦਾ ਮੈਂ ਆ ਏਰੀਆ ਹੀਲ ਕਰਾਂ। ਜਦੋਂ ਇੱਕ ਕੋਲੈਸਟਰੋਲ ਮੋਲੀਕਿਊਲ ਇੱਦਾਂ ਸਟਿਕ ਹੋ ਜਾਂਦਾ, ਫਿਰ ਗਾਂ ਦੀ ਗਾਂ ਦੇਖੀ ਜਾਂਦੇ ਆ ਵੀ ਹੁਣ ਮੇਰੇ ਫਰੈਂਡ ਇੱਥੇ ਸਟਿਕ ਹੋ ਗਏ, ਅਸੀਂ ਵੀ ਸਟਿਕ ਹੋਈਏ। ਇੱਦਾਂ ਗਾਂ ਦੀ ਗਾਂ ਪਲੈਕ ਬਣ ਜਾਂਦੇ ਆ, ਤੇ ਇਹਦੇ ਨਾਲ ਨਾਲ ਨਾੜੀਆਂ ਬੰਦ ਹੋਣ ਲੱਗ ਜਾਂਦੀਆਂ। ਡਾਕਟਰ ਰਿਤੂ, ਚਾਹ ਤੇ ਰਸ ਨਾਲ ਗੱਲ ਸ਼ੁਰੂ ਕਰਦੇ ਹਾਂ। ਸਾਡੇ ਘਰਾਂ ਦੇ ਵਿੱਚ ਆਮ ਤੌਰ ਤੇ ਵੇਖਿਆ ਜਾਂਦਾ, ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਸਵੇਰੇ ਉੱਠਦੇ ਹੈ, ਚਾਹ ਦੇ ਨਾਲ 2 ਬਿਸਕਿਟ, ਕੁਕੀਜ਼ ਜਾਂ 2 ਰਸ ਲੈ ਲਏ, ਤੇ ਉਹਨਾਂ ਨੂੰ ਲੱਗਦਾ ਕਿ ਬੜਾ ਲਾਈਟ ਬ੍ਰੇਕਫਾਸਟ ਕੀਤਾ ਅਸੀਂ। ਸਹੀ ਹੈ ਇਹ? ਹਾਂਜੀ। ਸੋ ਤੁਸੀਂ ਸੋਚੋ, ਜਿਵੇਂ ਹੁਣ ਆਪਾਂ ਕੁਕੀਜ਼ ਦੇਖਦੇ ਹਾਂ ਜਾਂ ਰਸ ਆ, ਇਹ ਵੀ ਰਿਫਾਈਨਡ ਆਟੇ ਦੀਆਂ ਬਣੀਆਂ ਹੁੰਦੀਆਂ, ਤੇ ਇਹਨਾਂ 'ਚ ਸ਼ੂਗਰ ਹੁੰਦੀ ਆ। ਸੋ ਤੁਸੀਂ ਇਮੈਜਿਨ ਕਰੋ ਤੁਹਾਡੇ ਕੋਲ ਹਾਈ ਕੋਲੈਸਟਰੋਲ ਆ ਜਾਂ ਹਾਈ ਬਲੱਡ ਪ੍ਰੈਸ਼ਰ ਜਾਂ ਡਾਇਬੀਟੀਜ਼ ਆ, ਇਹਨਾਂ ਦੇ ਗਾਂ ਦੀ ਗਾਂ ਵਧਾਉਣਾ ਹੀ ਆ, ਬੈਟਰ ਨਹੀਂ ਕਰਨਾ। ਹਰ ਪੱਖ ਨੂੰ ਮਿਲਦੀ ਹੈ ਆਵਾਜ਼, ਹੁੰਦਾ ਹੈ ਰੋਸ਼ਨੀ ਦਾ। ਅੱਜ ਹੈਲਥ ਬਾਰੇ ਗੱਲਬਾਤ ਕਰਾਂਗੇ। ਹੈਲਥ ਦੀ ਜਦੋਂ ਗੱਲ ਆਉਂਦੀ ਹੈ, ਸਾਡੀ ਸਾਰਿਆਂ ਦੀ, ਜੇ ਅੱਜ ਕੱਲ੍ਹ ਮੈਂ ਕਹਾਂ ਕਿ ਸਭ ਤੋਂ ਵੱਡੀ ਪ੍ਰਾਇੋਰਿਟੀ ਹੈ ਨਾ, ਉਹ ਹੈਲਥ ਹੈ। ਜੇ ਅਸੀਂ ਤੰਦਰੁਸਤ ਹਾਂ, ਜੇ ਅਸੀਂ ਹੈਲਥੀ ਹਾਂ, ਤਾਂ ਸਾਨੂੰ ਬੜਾ ਸਕੂਨ ਮਿਲਦਾ ਹੈ ਦੇਖ ਕੇ ਕਿ ਚਲੋ ਘੱਟੋ ਘੱਟ ਅਸੀਂ ਆਪਣੇ ਜਿਹੜੇ ਰੂਟੀਨਸ ਨੇ, ਆਪਣੀ ਡੇ ਟੂ ਡੇ ਲਾਈਫ ਹੈ, ਉਹ ਬੜੇ ਆਰਾਮ ਦੇ ਨਾਲ ਕਰ ਸਕਦੇ ਹਾਂ। ਜਦ ਕਿ ਦੁਨੀਆ ਦੇ ਵਿੱਚ ਐਸੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਸਿਹਤ ਦੀਆਂ ਇੰਨੀਆਂ ਵੱਡੀਆਂ ਵੱਡੀਆਂ ਪ੍ਰੋਬਲਮਸ ਨੇ। ਸੋ ਸ਼ੁਕਰ ਕਰਨਾ ਚਾਹੀਦਾ ਉਸ ਪਰਮਾਤਮਾ ਦਾ ਕਿ ਤੁਸੀਂ ਤੰਦਰੁਸਤ ਹੈਗੇ ਹੋ। ਇਸੇ ਹੀ ਲੜੀ ਦੇ ਵਿੱਚ ਅੱਜ ਹੈਲਥ ਸੈਗਮੈਂਟ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਤੰਦਰੁਸਤੀ ਬਾਰੇ, ਸਿਹਤਮੰਦ ਰਹਿਣ ਬਾਰੇ। ਕੁਝ ਐਸੀਆਂ ਬਿਮਾਰੀਆਂ ਨੇ, ਕੁਝ ਐਸੇ ਨਾਮ ਨੇ ਜਿਹੜੀ ਸਾਡੀ ਡੇਲੀ ਲਾਈਫ ਦੇ ਵਿੱਚ ਹਰ ਘਰ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਉਹਨਾਂ ਦੇ ਵਿੱਚ ਨਾਮ ਆਉਂਦਾ ਬਲੱਡ ਪ੍ਰੈਸ਼ਰ ਦਾ, ਉਹਨਾਂ 'ਚ ਨਾਮ ਆਉਂਦਾ ਡਾਇਬੀਟੀਜ਼ ਦਾ, ਉਹਨਾਂ 'ਚ ਨਾਮ ਆਉਂਦਾ ਕੋਲੈਸਟਰੋਲ ਦਾ। ਜੇ ਅੱਜ ਇਹਨਾਂ ਤਿੰਨਾਂ ਚੀਜ਼ਾਂ ਦਾ ਜ਼ਿਕਰ ਕਰੀਏ, ਇਹਨਾਂ ਤਿੰਨਾਂ ਬਿਮਾਰੀਆਂ ਦੀ ਗੱਲ ਕਰੀਏ, ਤਾਂ ਸਾਡੇ ਸੁਣਨ ਵਾਲੇ ਇਹ ਰਿਲੇਟ ਕਰ ਸਕਦੇ ਨੇ ਕਿ ਹਰ ਘਰ ਦੇ ਵਿੱਚ ਇਹਨਾਂ ਵਿੱਚੋਂ ਕੋਈ ਇੱਕ ਨਾ ਇੱਕ ਬਿਮਾਰੀ ਜਾਂ ਇੱਕ ਤੋਂ ਜ਼ਿਆਦਾ ਬਿਮਾਰੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਸ਼ਾਮਲ ਨੇ। ਚਾਹੇ ਉਹ ਪਰਿਵਾਰ ਦੇ ਕਿਸੇ ਮੈਂਬਰ ਨੂੰ ਨੇ, ਕਿਸੇ ਦੋਸਤ ਨੂੰ ਨੇ, ਤੁਹਾਨੂੰ ਖੁਦ ਨੂੰ ਨੇ। ਇਹਨਾਂ ਬਿਮਾਰੀਆਂ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਹੁੰਦੀਆਂ ਕਿਉਂ ਨੇ? ਰੂਟ ਕਾਜ਼ ਕੀ ਹੈ? ਅਤੇ ਜੇ ਆਪਾਂ ਕਹੀਏ ਵੀ ਘਰ 'ਚ ਰਹਿੰਦੇ ਹੋਏ ਇੱਕ ਵਧੀਆ ਲਾਈਫ ਸਟਾਈਲ ਨੂੰ ਅਪਣਾਉਂਦੇ ਹੋਏ ਅਸੀਂ ਇਹਨਾਂ ਬਿਮਾਰੀਆਂ ਦਾ ਸਾਹਮਣਾ ਕਿਵੇਂ ਕਰ ਸਕਦੇ ਹਾਂ? ਇਹਨਾਂ ਦੀਆਂ ਟਿਪਸ ਕੀ ਹੈਗੀਆਂ ਨੇ ਕਿ ਅਸੀਂ ਇੱਕ ਵਧੀਆ ਤੰਦਰੁਸਤ ਜੀਵਨ ਜੀ ਸਕਦੇ ਹਾਂ? ਅੱਜ ਇਹਨਾਂ ਤਿੰਨਾਂ ਬਿਮਾਰੀਆਂ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਖਾਸ ਤੌਰ 'ਤੇ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਖਾਸ ਮਹਿਮਾਨ ਸ਼ਾਮਲ ਹੋਏ ਨੇ। ਡਾਕਟਰ ਰਿਤੂ ਝੱਜ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ। ਡਾਕਟਰ ਰਿਤੂ ਝੱਜ ਦੀ ਥੋੜ੍ਹੀ ਜਿਹੀ ਇੰਟਰੋਡਕਸ਼ਨ ਮੈਂ ਤੁਹਾਨੂੰ ਦਿਆਂ। ਨੈਚੁਰੋਪੈਥਿਕ PRP ਥੈਰੇਪਿਸਟ ਹਨ ਡਾਕਟਰ ਰਿਤੂ, ਅਤੇ IV ਥੈਰੇਪਿਸਟ ਨੇ। ਇਹਨਾਂ ਨੇ ਆਪਣੀ ਬੈਚਲਰ ਆਫ ਸਾਇੰਸ ਯੂਨੀਵਰਸਿਟੀ ਆਫ ਕੈਲਗਰੀ ਐਲਬਰਟਾ ਤੋਂ ਕੀਤੀ ਹੈ। ਉਸ ਤੋਂ ਬਾਅਦ ਨੈਚੁਰੋਪੈਥਿਕ ਮੈਡੀਕਲ ਸਕੂਲ ਇਹਨਾਂ ਨੇ ਐਰੀਜ਼ੋਨਾ ਤੋਂ ਆਪਣਾ ਕੰਪਲੀਟ ਕੀਤਾ, ਅਤੇ 3 ਸਾਲਾਂ ਦੀ ਰੈਜ਼ੀਡੈਂਸੀ ਕੰਪਲੀਟ ਕੀਤੀ ਹੈ। ਕਰੋਨਿਕ ਬਿਮਾਰੀਆਂ ਜਿਹੜੀਆਂ ਨੇ, ਜਾਂ ਕੈਂਸਰ ਕੇਅਰ ਹੈ, ਜਾਂ ਪੇਨ ਮੈਨੇਜਮੈਂਟ ਹੈ, ਉਹਦੇ 'ਤੇ ਰਿਤੂ ਨੂੰ ਬਹੁਤ ਮੁਹਾਰਤ ਹਾਸਲ ਹੈ। ਕਾਫੀ ਲੋਕਾਂ ਦਾ ਇਹਨਾਂ ਨੇ ਇਲਾਜ ਕੀਤਾ ਵੀ ਹੈ, ਕਰ ਵੀ ਰਹੇ ਨੇ। ਬਹੁਤ ਪ੍ਰੋਮੀਨੈਂਟ ਪਰਸਨੈਲਿਟੀਜ਼ ਵੀ ਇਹਨਾਂ ਕੋਲ ਆਉਂਦੀਆਂ ਨੇ। ਮੈਂ ਇਹਨਾਂ ਦੀ ਇੰਸਟਾਗ੍ਰਾਮ ਦੇਖ ਰਹੀ ਸੀ। ਇੱਕ ਹੋਰ ਜਿਹੜੀ ਗੱਲ ਰਿਤੂ ਨਾਲ ਕਰਾਂਗੇ ਅੱਗੇ ਚੱਲ ਕੇ ਪ੍ਰੋਗਰਾਮ ਦੇ ਵਿੱਚ, ਰਿਤੂ ਨੂੰ ਇੰਜੈਕਸ਼ਨਸ ਨਾਲ ਕੰਮ ਕਰਨ ਦਾ ਬੜਾ ਪਿਆਰ ਹੈਗਾ। ਦੇਖਿਆ ਜਾਏ ਤਾਂ ਇੰਜੈਕਸ਼ਨਸ ਤੋਂ ਹਰ ਬੰਦਾ ਡਰ ਲੱਗਦਾ, ਲੇਕਿਨ ਰਿਤੂ ਦਾ ਪੈਸ਼ਨ ਹੈ ਇੰਜੈਕਸ਼ਨਸ ਨਾਲ ਕੰਮ ਕਰਨਾ। ਇਹ ਵੀ ਜਾਣਾਂਗੇ, ਪਰ ਪਹਿਲਾਂ ਸਵਾਗਤ ਕਰਦੇ ਹਾਂ ਡਾਕਟਰ ਰਿਤੂ। ਸਤਿ ਸ਼੍ਰੀ ਅਕਾਲ, ਵੈਲਕਮ ਟੂ ਦ ਸ਼ੋ। ਸਤਿ ਸ਼੍ਰੀ ਅਕਾਲ, ਥੈਂਕ ਯੂ ਜੈਸਮਿਨ। ਰਿਤੂ, ਮੈਂ ਸ਼ੁਰੂ ਕਰੂੰਗੀ ਨੀਡਲਸ ਤੋਂ। ਤੁਹਾਨੂੰ ਨੀਡਲਸ ਦਾ ਬੜਾ ਸ਼ੌਂਕ ਹੈ, ਇਹ ਕਿਉਂ? ਕੁਦਰਤੀ ਸ਼ੌਂਕ ਪੈ ਗਿਆ। ਸੋ ਗਰੋਇੰਗ ਅਪ ਮੈਂ ਬਹੁਤ ਡਰਦੀ ਹੁੰਦੀ ਸੀ ਟੀਕਿਆਂ ਤੋਂ। ਐਕਚੁਅਲੀ ਆਈ ਵਾਸ ਰੀਅਲੀ ਸਿਕ ਐਜ਼ ਅ ਚਾਈਲਡ ਗਰੋਇੰਗ ਅਪ। ਅੱਛਾ। I had a lot of asthma issues, ਤੇ ਕਦੇ ਬਲੱਡ ਡਰਾ ਕਰਾਉਣਾ, ਕਦੇ asthma attack ਹੋ ਜਾਣਾ, ਕਦੇ ਉਹਨਾਂ ਨੇ ਫਿਰ ਫਿੰਗਰਸ ਪੋਕ ਕਰਨੀ, ਅਸੀਂ ਇੰਡੀਆ ਜਾਣਾ, ਉੱਥੇ ਮੈਂ ਬਿਮਾਰ ਹੋ ਜਾਣਾ। ਅੱਛਾ। ਸੋ ਇੱਦਾਂ ਫੀਅਰ ਬਹੁਤ ਸੀ ਮੈਨੂੰ ਨੀਡਲਸ ਦਾ, ਪਰ ਹੁਣ ਨੀਡਲਸ ਇਜ਼ ਮਾਈ ਥੈਰੇਪੀ। ਹਾਂਜੀ। ਸੋ ਹੁਣ ਬਿਲਕੁਲ ਨਹੀਂ ਡਰਦੀ ਮੈਂ, ਪਰ ਪੇਸ਼ੈਂਟਸ ਨਾਲ ਮੈਨੂੰ ਕੰਪੈਸ਼ਨ ਹੁੰਦਾ। ਜੇ ਕੋਈ ਪੇਸ਼ੈਂਟ ਆਉਂਦਾ ਕੰਮ ਕਰਨ ਔਰ ਟਰੀਟਮੈਂਟ ਲੈਣ ਆਉਂਦਾ,
I feel compassionate to them if they are afraid of needles. So I'm very gentle. I'm good with my hands. I'm good with the needlework. So it's just something I love. ਔਰ ਨਾ ਸੱਚੀ ਹਾਂਜੀ। ਇਦਾਂ ਲੱਗਦਾ ਵੀ ਨੀਡਲਸ ਦੇ ਨਾਲ ਵੀ ਕਿਸੇ ਨੂੰ ਪਿਆਰ ਹੋ ਸਕਦਾ ਹੈ ਨਾ। ਹਾਂਜੀ ਹਾਂਜੀ ਕਿਉਂਕਿ ਮੈਨੂੰ ਇਦਾਂ ਲੱਗਦਾ ਵੀ ਪੇਸ਼ੈਂਟਸ ਠੀਕ ਹੁੰਦੇ ਆ Yes. ਹਨਾ ਨੀਡਲਸ ਥਰੂ ਠੀਕ ਹੁੰਦੇ ਆ IV ਇੰਜੈਕਸ਼ਨ ਥਰੂ ਠੀਕ ਹੁੰਦੇ ਆ PRP ਨਾਲ ਠੀਕ ਹੁੰਦੇ ਆ ਪੇਨ ਮੈਨੇਜਮੈਂਟ ਨਾਲ ਠੀਕ ਹੁੰਦੇ ਆ ਸੋ ਉਹਨਾਂ ਤੋਂ ਬਿਨਾਂ ਉਹਨਾਂ ਨੇ ਠੀਕ ਨਹੀਂ ਹੋਣਾ ਸੀ ਇਸ ਲਈ ਤੁਹਾਨੂੰ ਚੰਗੀਆਂ ਲੱਗੀਆਂ ਹਾਂਜੀ ਔਰ ਸ਼ਾਇਦ ਉਹਨਾਂ ਨੀਡਲਸ ਨੇ ਤੁਹਾਨੂੰ ਵੀ ਠੀਕ ਹੋਣ ਦੇ ਵਿੱਚ ਹੈਲਪ ਕੀਤੀ। ਹਾਂਜੀ ਬਿਲਕੁਲ ਜੀ ਹਾਂਜੀ। ਅੱਛਾ ਰਿਤੂ ਗੱਲ ਸ਼ੁਰੂ ਕਰਦੇ ਹਾਂ ਆਪਾਂ ਅੱਜ 3 ਖਾਸ ਬਿਮਾਰੀਆਂ ਦਾ ਜ਼ਿਕਰ ਕਰ ਰਹੇ ਹਾਂ ਬਲੱਡ ਪ੍ਰੈਸ਼ਰ ਕੋਲੇਸਟ੍ਰੋਲ ਡਾਇਬੀਟੀਜ਼ ਹਾਂਜੀ ਹਰ ਘਰ ਦੇ ਵਿੱਚ ਹੈਗੀਆਂ ਨੇ। ਹਾਂਜੀ ਬੀਪੀ ਤੋਂ ਗੱਲ ਸ਼ੁਰੂ ਕਰਦੇ ਹਾਂ ਕੀ ਰੂਟ ਕਾਜ਼ ਹੈਗਾ ਬੀਪੀ ਤੇ ਇਹ ਕਿਵੇਂ ਰਿਲੇਟ ਕਰਦੀਆਂ ਬਾਕੀਆਂ ਬਿਮਾਰੀਆਂ ਦੇ ਨਾਲ? ਹਾਂਜੀ ਸੋ ਐਕਚੁਅਲੀ ਵਨ ਵੀ ਥਿੰਕ ਆਫ ਕੋਲੇਸਟ੍ਰੋਲ ਐਂਡ BP ਹੈ ਨਾ ਇਹ ਦੋਨੇ ਰਿਲੇਟਡ ਆ। ਯੂਜੂਅਲੀ ਕੀ ਹੁੰਦਾ ਪੇਸ਼ੈਂਟਸ ਨੂੰ ਪਹਿਲਾਂ ਕੋਲੇਸਟ੍ਰੋਲ ਹੁੰਦਾ ਅੱਛਾ ਫਿਰ ਬਲੱਡ ਪ੍ਰੈਸ਼ਰ ਹੋ ਜਾਂਦਾ ਫਿਰ ਡਾਇਬੀਟੀਜ਼ ਹੋ ਜਾਂਦਾ। ਓਕੇ Yeah, so when we think of cholesterol, ਹਨਾ ਆਪਾਂ what is cholesterol ਪਹਿਲਾਂ ਤੁਸੀਂ ਇਦਾਂ ਸੋਚ ਸਕਦੇ ਆ ਜਿਹੜੀ ਆਪਣੀਆਂ ਵੈਸਲਸ ਹੁੰਦੀਆਂ ਜਾਂ ਆਰਟਰੀਜ਼ ਹੁੰਦੀਆਂ ਜਿਹਦੇ ਥਰੂ ਬਲੱਡ ਜਾਂਦਾ ਹਨਾ ਉਹ ਆੜੀਆਂ ਬਲੌਕ ਹੋਣ ਲੱਗ ਜਾਂਦੀਆਂ ਕੋਲੇਸਟ੍ਰੋਲ ਨਾਲ ਹਨਾ ਜਦੋਂ ਉਹ ਬਲੌਕ ਹੋਣ ਲੱਗ ਜਾਂਦੀ ਹੈ ਜਿਹੜਾ ਉਹਨਾਂ ਦਾ ਸਰਫੇਸ ਏਰੀਆ ਹੁੰਦਾ ਡਿਕਰੀਜ਼ ਹੋ ਜਾਂਦਾ ਫਿਰ ਹਾਰਟ ਹੈਜ਼ ਟੂ ਪੰਪ ਹਾਰਡਰ ਫॉर द ਬਲੱਡ ਟੂ ਗੈਟ ਥਰੂ ਆਵਰ ਬਾਡੀ ਐਂਡ ਇਹਦੇ ਨਾਲ ਆਪਣਾ ਬਲੱਡ ਪ੍ਰੈਸ਼ਰ ਇਨਕਰੀਜ਼ ਹੋ ਜਾਂਦਾ ਕਿਉਂਕਿ ਹੁਣ ਥੋੜੀ ਜਗ੍ਹਾ 'ਚ ਬਲੱਡ ਨੇ ਜਾਣਾ ਵਰਸਸ ਜ਼ਿਆਦਾ ਹਾਂਜੀ ਹਾਂਜੀ ਸੋ ਜਦੋਂ ਆਪਾਂ ਗੱਲ ਕਰਦੇ ਕਾਜ਼ਸ ਕੀ ਆ ਹਨਾ ਡਾਇਟ ਐਂਡ ਲਾਈਫ ਸਟਾਈਲ ਪਲੇ ਅ ਹਿਊਜ ਰੋਲ ਹੁਣ ਜਦੋਂ ਆਪਾਂ ਜੇ ਕੋਲੇਸਟ੍ਰੋਲ ਦੀ ਪਹਿਲਾਂ ਆਪਾਂ ਕੋਲੇਸਟ੍ਰੋਲ ਦੀ ਸ਼ੁਰੂ ਕਰਦੇ ਹਾਂ ਕਿਉਂਕਿ ਫਿਰ ਵਿਲ ਲੀਡ ਉਸ ਤੋਂ ਬਾਅਦ ਬਲੱਡ ਪ੍ਰੈਸ਼ਰ ਆਉਂਦਾ। ਹਾਂਜੀ ਹਾਂਜੀ ਸੋ ਵਨ ਵੀ ਥਿੰਕ ਆਫ ਕੋਲੇਸਟ੍ਰੋਲ ਸਾਰੇ ਕਹਿੰਦੇ ਆ ਬਈ ਸਾਨੂੰ ਕੋਲੇਸਟ੍ਰੋਲ ਹੈਗਾ ਆ ਕੇ ਕਲੀਨਿਕ 'ਚ ਕਹਿੰਦੇ ਆ ਪਰ ਅਸੀਂ ਕੋਈ ਤਲੀਆਂ ਹੋਈਆਂ ਚੀਜ਼ਾਂ ਨਹੀਂ ਖਾਂਦੇ ਇੱਦਾਂ ਦੀ ਬਿਲਕੁਲ ਨਹੀਂ ਚੀਜ਼ ਖਾਂਦੇ ਤਲੀਆਂ ਹੋਈਆਂ ਚੀਜ਼ਾਂ ਸਾਡੇ ਬਿਲਕੁਲ ਬੰਦ ਆ ਪਰ ਸਾਡੇ ਸਟਿਲ ਕੋਲੇਸਟ੍ਰੋਲ ਹੈਗਾ। Number 1 reason for high cholesterol is sugar ਖਾਣੀ ਅੱਛਾ ਹਾਂਜੀ ਤੇ refined flours so refined ਆਟਾ ਹਨਾ so this is the number 1 thing I see in patients ਜਦੋਂ clinic 'ਚ ਆਉਂਦੇ ਇੱਕ obesity ਹਨਾ ਆਪਣੀ community 'ਚ ਅੱਜ ਕੱਲ੍ਹ ਬਹੁਤ ਜਾਣੇ overweight ਆ ਜਦੋਂ ਆਪਣਾ ਲਾਈਫਸਟਾਈਲ ਸੈਡੈਂਟਰੀ ਹੁੰਦਾ ਆਪਾਂ ਹਿਲਦੇ ਨਹੀਂ ਐਕਸਰਸਾਈਜ਼ ਨਹੀਂ ਕਰਦੇ ਆਪਣਾ weight ਵੱਧਦਾ ਇਹਦੇ ਨਾਲ ਵੀ ਕੋਲੇਸਟ੍ਰੋਲ ਵੱਧਦਾ ਫਿਰ ਬਲੱਡ ਪ੍ਰੈਸ਼ਰ ਵੱਧਦਾ ਡਾਇਬੀਟੀਜ਼ ਵੱਧਦੀਆਂ। Other causes are like alcohol consumption, smoking, hana. Lot has to do with diet and lifestyle. ਫਿਰ patient ਕਹਿ ਦਿੰਦੇ ਸਾਡੀ ਤਾਂ family 'ਚ ਹੈਗਾ cholesterol ਸਾਡੀ family 'ਚ ਆ ਜਾਂ ਸਾਡੇ father ਨੂੰ high blood pressure ਸਾਨੂੰ ਤਾਂ ਹੋਣਾ ਹੀ ਹੋਣਾ ਜਿਹੜਾ genetic component ਆ ਇਹਨੂੰ ਮੈਂ ਬਿਲਕੁਲ ਨਹੀਂ ਮੰਨਦੀ। Maybe 5 or 10% ਮੈਂ ਕਹਿ ਸਕਦੀ ਹਾਂ patients ਵਿੱਚੋਂ ਵੀ this is genetically predisposed but 95% patients have these conditions because of diet and lifestyle. ਜੇ ਉਹ diet and lifestyle change ਕਰਨ ਇਹ conditions ਵੀ ਉਹਨਾਂ ਨੂੰ ਨਹੀਂ ਹੋਣ। ਹਾਂਜੀ ਤੁਸੀਂ ਨਾ ਬਿਲਕੁਲ ਸਹੀ ਗੱਲ ਕਹੀ ਹੈ ਕਿਸੇ ਨੂੰ ਪੁੱਛੋ ਵੀ ਤਾਂ ਅਗਲਾ ਕਹਿ ਦਿੰਦਾ ਕਿ ਮੇਰੇ ਮਮ ਨੂੰ ਸੀਗਾ ਹਾਈ ਬਲੱਡ ਪ੍ਰੈਸ਼ਰ ਤਾਂ ਮੈਨੂੰ ਤਾਂ ਹੋਣਾ ਹੀ ਹੋਣਾ ਹੈ ਨਾ ਇਹ ਪਹਿਲਾ ਉਹਨਾਂ ਦਾ ਆਨਸਰ ਹੁੰਦਾ। ਦੂਸਰੀ ਗੱਲ ਰਿਤੂ ਤੁਸੀਂ ਕਹੀ ਹੈ ਕਿ ਜਦੋਂ ਕੋਲੇਸਟ੍ਰੋਲ ਲਈ ਤੁਹਾਡੇ ਕੋਲ ਪੇਸ਼ੈਂਟਸ ਆਉਂਦੇ ਆ ਤੇ ਉਹ ਕਹਿ ਦਿੰਦੇ ਆ ਵੀ ਅਸੀਂ ਤਾਂ ਤਲੀਆਂ ਚੀਜ਼ਾਂ ਖਾਂਦੇ ਨਹੀਂ ਔਰ ਸਹੀ ਗੱਲ ਹੈ ਤੁਸੀਂ ਕਿਹਾ ਸ਼ੂਗਰ ਤੇ ਰਿਫਾਈਨਡ ਫਲਾਰ ਸ਼ੂਗਰ ਦੇ ਨਾਲ ਆਪਾਂ ਰਿਲੇਟ ਕਰਦੇ ਹਾਂ ਡਾਇਬੀਟੀਜ਼ ਸ਼ੂਗਰ ਦੇ ਨਾਲ ਕੋਲੇਸਟ੍ਰੋਲ ਵੀ ਹੁੰਦਾ। ਹਾਂਜੀ ਹਾਂਜੀ ਸੋ ਤੁਸੀਂ ਇੱਦਾਂ ਸੋਚੋ ਮੈਂ ਪੇਸ਼ੈਂਟਸ ਨੂੰ ਇੱਦਾਂ ਐਨਾਲੋਜੀ ਦਿੰਦੀ ਹੁੰਦੀ ਆ ਸੋ ਤੁਸੀਂ ਸ਼ੂਗਰ ਖਾਂਦੇ ਹੋ ਹੈ ਨਾ ਸ਼ੂਗਰ ਹੈਜ਼ ਕ੍ਰਿਸਟਲਸ ਹੁਣ ਜਦੋਂ ਸ਼ੂਗਰ ਆਪਣੇ ਬਾਡੀ 'ਚ ਜਾਂਦੀ ਆ ਇਟ ਕਾਜ਼ਸ ਇਨਫਲੇਮੇਸ਼ਨ ਸੋ ਜਿਹੜੀ ਆਪਣੀਆਂ ਨਾੜੀਆਂ ਹੁੰਦੀਆਂ ਇਟ ਗੋਜ਼ ਅਲੋਂਗ ਦ ਨਾੜੀ ਐਂਡ ਕਾਜ਼ਸ ਜ਼ਖਮ ਹੋ ਜਾਂਦੇ ਆ। Okay, now our body has cholesterol. We have good cholesterol, we have bad cholesterol. Cholesterol is not a bad thing as long as there's a balance of both, है ना? ਹੁਣ ਜਦੋਂ ਜ਼ਖਮ ਹੋ ਜਾਂਦੇ say inflammation sugar ਨਾਲ ਹੋਈ ਹੁਣ ਉਹ ਜ਼ਖਮ ਹੋ ਗਏ ਹੁਣ ਕੋਈ ਵੀ cholesterol ਆਪਣੀ blood ਵਿੱਚ ਜਾਂਦਾ ਉਹਨੇ ਉੱਥੇ ਜਾ ਕੇ ਦੇਖ ਲੈਣਾ ਵੀ ਜ਼ਖਮ ਹੋਇਆ then it's gonna stay there. ਅੱਛਾ ਉਹਨੂੰ ਇੱਦਾਂ ਹੁੰਦਾ ਮੈਂ ਆ ਏਰੀਆ ਹੀਲ ਕਰਾਂ ਜਦੋਂ ਇੱਕ ਕੋਲੇਸਟ੍ਰੋਲ ਮੋਲੀਕਿਊਲ ਇੱਦਾਂ ਸਟਿਕ ਹੋ ਜਾਂਦਾ ਫਿਰ ਗਾਂ ਦੀ ਗਾਂ ਦੇਖੀ ਜਾਂਦੇ ਆ ਵੀ ਹੁਣ ਮੇਰੇ ਫਰੈਂਡ ਇੱਥੇ ਸਟਿਕ ਹੋ ਗਏ ਅਸੀਂ ਵੀ ਸਟਿਕ ਹੋਈਏ ਇੱਦਾਂ ਗਾਂ ਦੀ ਗਾਂ ਪਲੈਕ ਬਣ ਜਾਂਦੇ ਆ ਤੇ ਇਹਦੇ ਨਾਲ ਨਾੜੀਆਂ ਬੰਦ ਹੋਣ ਲੱਗ ਜਾਂਦੀਆਂ। ਹੁਣ ਜਿਵੇਂ ਪੇਸ਼ੈਂਟ ਕਹਿ ਦਿੰਦੇ ਕਿ 80% ਬਲੋਕੇਜ ਜਾਂ 100% ਬਲੋਕੇਜ ਸਾਡੇ ਡਾਕਟਰ ਕਹਿੰਦੇ ਆ ਇੱਦਾਂ ਹੋਈਆਂ ਨਾੜੀਆਂ ਦੀਆਂ ਇਹ ਪਲੈਕ ਬਿਲਡ ਅਪ ਹੁੰਦਾ। ਡਾਕਟਰ ਰਿਤੂ ਤੁਸੀਂ ਗੱਲ ਕੀਤੀ ਸੀ ਆਪਾਂ ਕੋਲੇਸਟ੍ਰੋਲ ਤੋਂ ਤੁਸੀਂ ਜਿੱਦਾਂ ਗੱਲ ਸ਼ੁਰੂ ਕੀਤੀ ਤੁਸੀਂ ਦੱਸਿਆ ਕਿ ਆਟਾ ਜਾਂ ਸ਼ੂਗਰ ਜਿਹੜੀ ਹੈ ਇਹ ਵੀ ਰੀਜ਼ਨ ਹੋ ਸਕਦਾ ਜ਼ਰੂਰੀ ਨਹੀਂ ਕਿ ਤਲੀਆਂ ਚੀਜ਼ਾਂ ਹੀ ਉਹਦਾ ਕਾਰਨ ਬਣ ਸਕਦੀਆਂ। ਹਾਂਜੀ ਮੈਨੂੰ ਲੱਗਦਾ ਆਟਾ ਸ਼ੂਗਰ ਆਇਲ ਸਾਲਟ
ਇਹ ਚਾਰੇ ਚੀਜ਼ਾਂ ਨੂੰ ਅਸੀਂ ਕਿਵੇਂ ਬੈਲੈਂਸ ਕਰ ਸਕਦੇ ਹਾਂ ਆਪਣੀ ਡਾਈਟ ਦੇ ਵਿੱਚ, ਜੇ ਤੁਸੀਂ ਇਹਦੇ ਬਾਰੇ ਥੋੜੀ ਜਾਣਕਾਰੀ ਹਾਂਜੀ ਓਕੇ ਸੋ ਪਹਿਲੀ ਗੱਲ ਹੈਗੀ ਆਇਲ ਬਾਰੇ ਆਪਾਂ ਗੱਲ ਕਰਦੇ ਹਾਂ ਸੋ ਜਦੋਂ ਆਪਾਂ ਕੋਲੈਸਟਰੋਲ ਲੈਵਲਸ ਦੇਖਦੇ ਹਾਂ ਬਲੱਡ ਟੈਸਟ ਵਿੱਚ ਹੈ ਨਾ there's 3 different types HDL ਜਿਹੜਾ ਗੁੱਡ ਕੋਲੈਸਟਰੋਲ ਹੁੰਦਾ LDL is bad cholesterol ਤੇ triglycerides are from oil or fried ਚੀਜ਼ਾਂ ਹੈ ਨਾ ਸੋ ਮੋਸਟਲੀ ਅੱਜ ਕੱਲ੍ਹ ਪੇਸ਼ੈਂਟ ਕਨੋਲਾ ਆਇਲ ਵਰਤਦੇ ਆ ਵੈਜੀਟੇਬਲ ਆਇਲ ਵਰਤਦੇ ਆ ਸਰੋਂ ਦਾ ਤੇਲ ਉਹ ਮਸਟਰਡ oil ਹੁੰਦਾ ਹੈ ਨਾ ਸਰੋਂ ਦਾ so these types of oils are being used but these are highly refined ਹੈ ਨਾ ਇਹਨਾਂ ਨਾਲ ਬਹੁਤ ਛੇਤੀ inflammation ਆਪਣੇ body 'ਚ ਸ਼ੁਰੂ ਹੁੰਦਾ first of all we need to change our cooking oil if we want to improve our cholesterol high blood pressure and diabetes we need to change our cooking oil ਕਿਹੜਾ ਆਇਲ ਯੂਜ਼ ਕਰੀਏ so ਮੇਰਾ favorite ਹੈਗਾ ਦੇਸੀ ਘਿਓ ਅੱਛਾ honestly ਦੇਸੀ ਘਿਓ is very inflammatory ਹੁਣ ਦੂਸਰੇ ਕਨਵੈਨਸ਼ਨਲ ਡਾਕਟਰਸ ਕਹਿ ਦਿੰਦੇ ਆ ਤੁਸੀਂ ਬਟਰ ਨਾ ਖਾਓ ਦੇਸੀ ਘਿਓ ਨਾ ਖਾਓ ਲਿਮਿਟ ਯੂਰ ਫੈਟਸ if we don't have fats in our diet our cells won't survive ਕਿਉਂਕਿ ਹਰੇਕ ਸੈੱਲ ਆਪਣੀ ਬੋਡੀ 'ਚ it's surrounded by 2 layers of cholesterol we need that good cholesterol ਜਿਹੜਾ ਦੇਸੀ ਘਿਓ ਵਿੱਚ cholesterol ਆ it's not going to cause your cholesterol levels to go high it's the good cholesterol which is going to decrease inflammation in the body ਹੈ ਨਾ ਸੋ ਦੇਸੀ ਘਿਓ is my favorite ਤੁਸੀਂ ਕੋਕੋਨਟ ਆਇਲ ਵੀ ਯੂਜ਼ ਕਰ ਸਕਦੇ ਆ ਕਈ ਕਹਿ ਦਿੰਦੇ ਅਸੀਂ olive oil ਯੂਜ਼ ਕਰਦੇ ਆ ਜਦੋਂ ਆਪਾਂ olive oil ਯੂਜ਼ ਕਰਦੇ ਆ it's a really good oil ਪਰ ਆਪਾਂ ਦਾਲ ਸਬਜ਼ੀ ਬਣਾਉਂਦੇ ਆ ਆਪਾਂ ਕੁਕਿੰਗ ਵਾਸਤੇ ਨਹੀਂ ਹਾਂਜੀ ਕੁਕਿੰਗ ਵਾਸਤੇ ਨਹੀਂ ਕਿਉਂਕਿ ਉਹ heat denatures the actual oil ਹੈ ਨਾ so then I tell patients you can always cook it in there but then you need to add something to your ਦਾਲ ਸਬਜ਼ੀ after ਜੇ ਤੁਸੀਂ olive oil use ਕਰਦੇ ਆ ਉਹਦਾ ਕੋਈ benefit ਨਹੀਂ ਹੁੰਦਾ but after that you need some type of essential fatty acid in your food to absorb nutrients. What about avocado oil? I don't like avocado oil too. It's a big fad right now. It's also considered a seed oil. So ਕਹਿੰਦੇ ਹੁੰਦੇ ਆ ਜਿਹੜਾ ਵੀ ਕੋਈ seed ਤੋਂ oil ਬਣਿਆ ਹੋਵੇ it's not the best but it's really big in the industry right now. Since it's very new, I don't agree with it but there's always new products. Hana? I like to stick to the ancient stuff. So desi ghee is the best. Desi ghee is the best. Coconut oil is fine too. It has a high heating capacity but coconut oil ਨਾਲ ਕਈ ਵਾਰੀ allergies ਹੋ ਜਾਂਦੀਆਂ patients ਨੂੰ ਕਈ ਵਾਰੀ ਬੱਚਿਆਂ ਨੂੰ ਹੁੰਦੀਆਂ so I would say desi ghee is the best. So ਜਿਹੜੀ ਦਾਲ ਸਬਜ਼ੀ ਬਣਾਉਣੀ ਹੈ ਘਰ ਦੇ ਵਿੱਚ ਉਹ ਦੇਸੀ ਘਿਓ ਜਾਂ ਕੋਕੋਨਟ ਆਇਲ ਦੇ ਵਿੱਚ ਬਣਾਈ ਜਾ ਸਕਦੀ ਹਾਂਜੀ ਜੀ ਜੇ ਤੁਸੀਂ olive oil use ਕਰਦੇ ਹੋ ਫਿਰ then you just add more ਦੇਸੀ ਘਿਓ or olive oil to your ਦਾਲ ਸਬਜ਼ੀ once it's off the heat ਹੈ ਨਾ ਡਾਕਟਰ ਰਿਤੂ ਆਟੇ ਦੀ ਗੱਲ ਕੀਤੀ ਸੀ ਤੁਸੀਂ ਹਾਂਜੀ ਆਟੇ ਨੂੰ ਹੁਣ ਜੇ ਮੈਂ ਕਹਾਂ ਵੀ ਆਪਣੀ ਕਮਿਊਨਿਟੀ ਮਾਈਨਸ ਕਰ ਦੂਗੀ ਡਾਈਟ ਦੇ ਵਿੱਚ ਪੋਸੀਬਲ ਨਹੀਂ ਹੈ ਹਾਂਜੀ ਬਿਲਕੁਲ ਨਹੀਂ ਤੇ ਮੈਂ ਕਦੇ ਨਹੀਂ ਪੇਸ਼ੈਂਟਸ ਨੂੰ ਕਹਿੰਦੀ ਵੀ ਤੁਸੀਂ ਰੋਟੀ ਨਾ ਖਾਓ ਕਿਉਂਕਿ ਮੈਂ ਖੁਦ ਪੰਜਾਬੀ ਆ I like my ਰੋਟੀ too ਹੈ ਨਾ ਪਰ ਹੁਣ ਤੁਸੀਂ ਦੇਖੋ ਮੋਸਟਲੀ ਪੇਸ਼ੈਂਟਸ ਕੀ ਕਰਦੇ ਆ ਸਵੇਰੇ ਬ੍ਰੈਡ ਜਾਂ ਪਰੌਂਠਾ ਖਾ ਲੈਂਦੇ ਆ ਦੁਪਹਿਰੇ ਫੁਲਕਾ ਹੋ ਜਾਂਦਾ ਸ਼ਾਮ ਨੂੰ ਫੁਲਕਾ ਹੋ ਜਾਂਦਾ there's a lot of ਆਟਾ ਹੈ ਨਾ ਹੁਣ ਪਹਿਲੀ ਗੱਲ ਜਿਹੜਾ ਰੀਫਾਈਨ ਵਾਲਾ ਕੀਤਾ ਹੋਇਆ ਆਟਾ ਹੁੰਦਾ ਭਾਵੇਂ ਤੁਸੀਂ ਮਲਟੀਗ੍ਰੇਨ ਵਾਲਾ ਲੈ ਕੇ ਆਓ ਹੋਲ ਵੀਟ ਲੈ ਕੇ ਆਓ ਜਾਂ ਵਾਈਟ ਕਣਕ ਦਾ ਲੈ ਕੇ ਆਓ it's totally refined and it's only the carbohydrate ਉਹ ਇੱਕ ਫੁਲਕੇ ਵਿੱਚ ਇੰਨੀ ਸ਼ੂਗਰ ਹੁੰਦੀ ਹੈ ਜਿੰਨੀ ਇੱਕ ਚਾਕਲੇਟ ਬਾਰ ਦੇ ਵਿੱਚ ਹੁੰਦੀ ਹੈ so you can imagine if you're eating I don't know 6 pieces of bread or 6 fulke a day kinni thode body ch sugar there was a study I was reading they said in one fulka there's 14 teaspoons of sugar really ਹਾਂਜੀ equivalent ਹੈ ਨਾ so ਆਟਾ ਕਿਹੜਾ ਮੈਂ ਲਾਈਕ ਕਰਦੀ ਆ is ਜਿਹੜਾ ਪਿਓਰ ਹੁੰਦਾ ਉਹਨੂੰ ਸਪਰਾਊਟਡ ਆਪਾਂ ਕਹਿੰਦੇ ਆ ਜਿਹੜਾ ਉਹ ਸੋਕ ਪੂਰਾ ਵੀਟ ਕਰਨਲ ਸੋਕ ਕੀਤਾ ਹੁੰਦਾ ਸਪਰਾਊਟਡ ਆਟਾ ਮਿਲ ਜਾਂਦਾ ਸਟੋਰਸ ਦੇ ਉੱਤੇ ਹਾਂਜੀ ਸਪਰਾਊਟਡ ਆਟਾ ਮਿਲ ਜਾਂਦਾ ਉੱਤੇ ਲਿਖਿਆ ਹੋਗਾ ਸਪਰਾਊਟਡ ਵੀਟ ਔਰ ਸਪਰਾਊਟਡ spelt ਕਈ ਵਾਰੀ sprouted oats ਦਾ ਵੀ ਮਿਲਦਾ so or if you don't want to get the sprouted ਆਟਾ what you can do is ਜਿਹੜੇ ਸਾਰੇ ਆਪਣੇ ਆਟੇ ਕਿੰਨੇ ਤਰ੍ਹਾਂ ਦੇ ਹੁੰਦੇ ਆ ਮੱਕੀ ਬੇਸਣ ਬਾਜਰਾ ਦਾਲਾਂ ਦਾ ਛੋਲਿਆਂ ਦਾ ਇਹ ਵੀ ਤੁਸੀਂ ਅੱਡ ਅੱਡ ਲੈ ਕੇ ਮਿਕਸ ਕਰਕੇ ਆਪ ਬਣਾ ਕੇ ਆਟਾ ਲਾਈਕ ਉਹਦੀ ਵੀ ਫੁਲਕਾ ਬਣਾ ਸਕਦੇ ਕਿਉਂਕਿ ਇਹਦੇ 'ਚ ਹਾਇਰ ਪ੍ਰੋਟੀਨ ਹੁੰਦੀ ਆ ਜਿਹੜੇ ਆਟੇ 'ਚ ਜ਼ਿਆਦਾ ਪ੍ਰੋਟੀਨ ਹੁੰਦੀ ਆ ਉਹ ਆਪਣੀ ਬੋਡੀ 'ਚ ਜਾ ਕੇ ਫਿਰ ਸ਼ੂਗਰ ਨਹੀਂ ਬਣਦੀ so that's the difference ਹੈ ਨਾ so ਜਿਵੇਂ ਹੁਣ ਤੁਸੀਂ ਕਿਹਾ ਵੀ ਸਵੇਰੇ ਬ੍ਰੈਡ ਖਾ ਲਈ ਦੁਪਹਿਰੇ ਰੋਟੀ ਖਾ ਲਈ ਰਾਤ ਨੂੰ ਫਿਰ ਰੋਟੀ ਖਾ ਲਈ ਸੋ ਕਿਵੇਂ ਫਿਰ ਅਵੋਇਡ ਕੀਤਾ ਜਾ ਸਕਦਾ ਵੀ ਤਿੰਨੋਂ ਟਾਈਮ ਆਪਾਂ ਨਾ ਇਨਕਲੂਡ ਕਰੀਏ ਹਾਂਜੀ ਮੈਂ ਪੇਸ਼ੈਂਟਸ ਨੂੰ ਕਹਿੰਦੀ ਹੁੰਦੀ ਤੁਸੀਂ ਇੱਕ ਟਾਈਮ ਰੋਟੀ ਕਰ ਲਓ ਬਟ ਜੇ ਤੁਹਾਨੂੰ 2 ਟਾਈਮ ਰੋਟੀ ਦੀ ਜ਼ਰੂਰਤ ਆ ਤੁਸੀਂ ਰੋਟੀ ਥੋੜੀ ਖਾਣੀ ਹੈ ਜ਼ਿਆਦਾ ਦਾਲ ਸਬਜ਼ੀ ਖਾ ਲਓ and if you're eating the good atta it's fine I don't mind as much even though it's not as good for you unless you have good fresh fruits and vegetables as well in your diet ਹੈ ਨਾ ਮੋਸਟਲੀ ਮੈਂ ਪੇਸ਼ੈਂਟਸ ਨੂੰ ਸਵੇਰੇ ਕਹਿੰਦੀ ਹੁੰਦੀ ਸਵੇਰੇ ਉੱਠ ਕੇ ਪਹਿਲਾਂ ਜਾਂ ਤਾਂ ਦਲੀਆ ਦੀ ਰੈਸਪੀ ਦਿੰਦੀ ਹੁੰਦੀ ਆ ਜਾਂ ਸਮੂਦੀ ਦੀ ਇੱਕ ਟਾਈਮ ਮੈਂ ਕਹਿ ਦਿੰਦੀ ਹੁੰਦੀ ਤੁਸੀਂ ਰਾਈਸ ਖਾ ਲਓ ਇੱਕ ਟਾਈਮ ਫੁਲਕਾ ਹੋ ਜਾਓ ਹਾਂਜੀ ਜਿਹੜੇ ਮੀਟ ਖਾਂਦੇ ਆ
ਮੈਂ ਉਹਨਾਂ ਨੂੰ ਕਹਿ ਦਿੰਦੀ ਹੁੰਦੀ ਹਾਂ ਯੂ ਜਸਟ ਨੀਡ ਮੀਟ ਵੈਜੀਜ਼ ਐਂਡ ਰਾਈਸ ਫॉर ਡਿਨਰ ਹੈ ਨਾ ਇੱਕ ਟਾਈਮ ਤੁਸੀਂ ਫੁਲਕਾ ਕਰ ਲਓ ਇੱਕ ਟਾਈਮ ਇੱਦਾਂ ਦੀ ਕੋਈ ਚੀਜ਼ ਕਰ ਲਓ ਜਿਹੜੇ ਵੈਜੀਟੇਰੀਅਨ ਆ ਦੇ ਕੈਨ ਆਲਸੋ ਡੂ ਰਾਈਸ ਦਾਲ ਐਂਡ ਸੈਲਡ ਹੈ ਨਾ ਉਹਦੇ 'ਚ ਵੀ ਪ੍ਰੋਟੀਨ ਹੁੰਦੀ ਹੈ ਸੋ ਦੇਰ ਇਜ਼ ਲੋਟਸ ਆਫ ਆਪਸ਼ਨਸ ਪਰ ਆਪਣੇ ਨੂੰ ਮੋਸਟਲੀ ਲੱਗਦਾ ਹੁੰਦਾ ਸੀ ਰੋਟੀ ਨਾ ਖਾਈਏ ਸਾਨੂੰ ਲਾਈਕ ਉਹ ਆਈ ਡੋਨਟ ਨੋ ਸੈਟੀਸਫੈਕਸ਼ਨ ਹਾਂਜੀ ਸੈਟੀਸਫੈਕਸ਼ਨ ਨਹੀਂ ਹੁੰਦੀ ਇੱਕ ਹੋਰ ਰਿਤੂ ਇੱਕ ਬਹੁਤ ਟ੍ਰੈਂਡ ਚੱਲਿਆ ਹੋਇਆ ਅੱਜ ਕੱਲ੍ਹ ਵੀ ਕਾਰਬਸ ਨੂੰ ਘਟਾ ਦਿਓ ਆਪਣੀ ਡਾਈਟ 'ਚੋਂ ਮਾਈਨਸ ਕਰ ਦਿਓ weight ਜੇ ਤੁਸੀਂ ਘਟਾਉਣਾ ਹੈ ਸਹੀ ਗੱਲ ਹੈ ਇਹ ਕਾਰਬਸ ਨੂੰ ਘਟਾਉਣਾ I think there's different types of carbs ਜਿਹੜੇ refined carbs ਆ ਉਹਦੇ ਨਾਲ ਆਪਣੇ ਬੋਡੀ 'ਚ ਇਨਫਲੇਮੇਸ਼ਨ ਸ਼ੁਰੂ ਹੋਣੀ ਆ weight gain ਹੋਣਾ it's gonna cause high blood pressure high cholesterol diabetes ਹੈ ਨਾ ਸੋ ਜਿਹੜੇ like white flours white ਆਟਾ muffins donuts ਮਠਿਆਈ ਰਸ cookies ਇੱਦਾਂ ਦੀਆਂ ਚੀਜ਼ਾਂ these aren't good for anybody ਹੈ ਨਾ ਪਰ ਜਿਹੜੇ like you know ਹੁਣ ਤੁਸੀਂ ਰਾਈਸ ਦੇਖ ਲਓ it's a whole grain quinoa is a whole grain. So you can have things that are whole grains that also have other nutrients in them. Like on quinoa, which protein bhi hundi hai, na? So when you have a little bit of quinoa with some other protein, then it doesn't cause increased blood sugar in our body and we're able to lose weight. ਜੀ ਡਾਕਟਰ ਰਿਤੂ ਚਾਹ ਤੇ ਰਸ ਨਾਲ ਗੱਲ ਸ਼ੁਰੂ ਕਰਦੇ ਹਾਂ ਸਾਡੇ ਘਰਾਂ ਦੇ ਵਿੱਚ ਆਮ ਤੌਰ ਤੇ ਵੇਖਿਆ ਜਾਂਦਾ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਸਵੇਰੇ ਉੱਠਦੇ ਹੈ ਚਾਹ ਦੇ ਨਾਲ 2 ਬਿਸਕਿਟ ਕੁਕੀਜ਼ ਜਾਂ 2 ਰਸ ਲੈ ਲਏ ਤੇ ਉਹਨਾਂ ਨੂੰ ਲੱਗਦਾ ਕਿ ਬੜਾ ਲਾਈਟ ਬ੍ਰੇਕਫਾਸਟ ਕੀਤਾ ਅਸੀਂ ਸਹੀ ਹੈ ਇਹ ਹਾਂਜੀ ਸੋ ਤੁਸੀਂ ਸੋਚੋ ਜਿਵੇਂ ਹੁਣ ਆਪਾਂ ਕੁਕੀਜ਼ ਦੇਖਦੇ ਹਾਂ ਜਾਂ ਰਸ ਆ ਇਹ ਵੀ ਰੀਫਾਈਂਡ ਆਟੇ ਦੀਆਂ ਬਣੀਆਂ ਹੁੰਦੀਆਂ ਤੇ ਇਹਨਾਂ 'ਚ ਸ਼ੂਗਰ ਹੁੰਦੀ ਆ ਸੋ ਤੁਸੀਂ ਇਮੈਜਿਨ ਕਰੋ ਤੁਹਾਡੇ ਕੋਲ ਹਾਈ ਕੋਲੈਸਟਰੋਲ ਆ ਜਾਂ ਹਾਈ ਬਲੱਡ ਪ੍ਰੈਸ਼ਰ ਜਾਂ ਡਾਇਬੀਟੀਜ਼ ਆ ਇਹਨਾਂ ਦੇ ਗਾਂ ਦੀ ਗਾਂ ਵਧਾਉਣਾ ਹੀ ਆ ਬੈਟਰ ਨਹੀਂ ਕਰਨਾ ਸੋ ਕਈ ਕਹਿ ਦਿੰਦੇ ਅਸੀਂ ਚਾਹ ਫਿੱਕੀ ਪੀਂਦੇ ਆ ਹੈ ਨਾ ਫਿਰ ਜਦੋਂ ਮੈਂ ਪੁੱਛਦੀ ਤੁਸੀਂ ਚਾਹ ਦੇ ਨਾਲ ਕੀ ਖਾਂਦੇ ਆ ਉਹਨਾਂ ਨੂੰ ਇਉਂ ਲੱਗਦਾ ਵੀ ਮਾੜੀ ਮੋਟੀ ਸ਼ੂਗਰ ਜਿਹੜੀ ਕੁੱਕੀ 'ਚ ਉਹਦਾ ਨਹੀਂ ਇਫੈਕਟ ਹੁੰਦਾ ਕਿਉਂਕਿ ਅਸੀਂ ਚਾਹ 'ਚ ਨਹੀਂ ਪਾਉਂਦੇ ਪਰ ਸਗੋਂ ਉਹਦਾ ਵੀ ਉਨਾ ਹੀ ਇਫੈਕਟ ਹੁੰਦਾ ਕਿਉਂਕਿ ਉਹ ਆਟੇ 'ਚ ਵੀ ਸ਼ੂਗਰ ਹੁੰਦੀ ਹੈ ਤੇ ਸ਼ੂਗਰ ਹੁੰਦੀ ਆ ਅੱਛਾ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕੋਲੈਸਟਰੋਲ ਦੀ ਜਾਂ ਹਾਈ ਬਲੱਡ ਪ੍ਰੈਸ਼ਰ ਦੀ ਜਾਂ ਡਾਇਬੀਟੀਜ਼ ਦੀ ਦਿਨ ਦੀ ਸ਼ੁਰੂਆਤ ਕਿਵੇਂ ਕੀਤੀ ਜਾਏ ਇਹਨਾਂ ਚੀਜ਼ਾਂ ਨਾਲ ਟੈਕਲ ਕਰਨ ਲਈ ਕੀ ਲਿਆ ਜਾਏ ਸਭ ਤੋਂ ਪਹਿਲਾਂ ਸੋ ਹੁਣ ਸਵੇਰੇ ਉੱਠ ਕੇ ਮੋਸਟਲੀ ਪੇਸ਼ੈਂਟਸ ਪਹਿਲਾਂ ਚਾਹ ਦਾ ਕੱਪ ਪੀਂਦੇ ਆ ਤੁਸੀਂ ਇਮੈਜਿਨ ਕਰੋ ਜਿਹੜੀਆਂ 3 ਬਿਮਾਰੀਆਂ ਦੀ ਆਪਾਂ ਗੱਲ ਕਰਦੇ ਆ ਇਹ ਆਪਣੇ ਬੋਡੀ 'ਚ ਆਉਂਦਾ ਸ਼ੁਰੂ ਹੁੰਦੀ ਹੈ ਜਦੋਂ ਆਪਣੇ ਬੋਡੀ 'ਚ ਇਨਫਲੇਮੇਸ਼ਨ ਹੁੰਦੀ ਆ ਹੁਣ ਆਪਾਂ ਸਵੇਰੇ ਉੱਠ ਕੇ ਚਾਹ ਪੀਂਦੇ ਆ ਜਦੋਂ ਆਪਾਂ ਚਾਹ ਪੀਂਦੇ ਆ ਆਪਣੇ ਚਾਹ doesn't provide us with hydration ਆਪਣੀ body ਨੂੰ dehydrate ਕਰ ਦਿੰਦੀ ਆ its ਚਾਹ is also acidic ਹੈ ਨਾ so it can cause inflammation also overnight ਹੁਣ ਤੁਸੀਂ ਸੋਚੋ our body collects all the toxins out of our body like liver ਦਾ ਕੰਮ ਹੈਗਾ ਵੀ ਸਾਰੇ ਟੌਕਸਿਨ ਜਿਹੜੇ body 'ਚ ਬਾਹਰ ਕੱਢੀਏ ਕਿਡਨੀ ਵੀ ਇੱਦਾਂ ਕਰਦੀ ਹੈ ਨਾ ਸੋ ਜਦੋਂ ਆਪਾਂ ਸਵੇਰੇ ਉੱਠ ਕੇ ਚਾਹ ਦਾ ਕੱਪ ਪੀ ਲੈਂਦੇ ਹਾਂ ਹਾਈਡਰੇਸ਼ਨ ਆਪਣੀ body ਨੂੰ ਨਹੀਂ ਦਿੰਦੇ ਉਹ ਟੌਕਸਿਨ ਆਪਣੀ body ਦੇ ਵਿੱਚ ਰਹਿੰਦੇ ਆ ਤੇ ਉਹ ਇਨਫਲੇਮੇਸ਼ਨ ਗਾਂ ਦੀ ਗਾਂ ਵਧੀ ਜਾਂਦਾ ਸੋ starting your morning with a glass of water most important ਆ ਵੀ ਤੁਸੀਂ ਸਵੇਰੇ ਉੱਠ ਕੇ ਪਹਿਲਾ ਗਲਾਸ ਤੁਸੀਂ ਪਾਣੀ ਦਾ ਪੀਣਾ ਫਿਰ ਬਾਅਦ 'ਚੋਂ ਚਾਹ ਪੀ ਲਿਓ ਜਾਂ ਨਹੀਂ ਪੀ ਲਿਓ ਸਿੰਪਲ ਪਾਣੀ ਪੀ ਸਕਦੇ ਹਾਂ ਜਾਂ ਕੁਝ ਸਿੰਪਲ ਪਾਣੀ ਵੀ ਪੀ ਸਕਦੇ ਹੋ ਤੁਸੀਂ ਜੇ ਕੁਛ ਵਿੱਚ ਪਾਉਣਾ ਵੀ ਆ ਪਾ ਵੀ ਸਕਦੇ ਆ ਨਿੰਬੂ ਵੀ ਨਿਚੋੜ ਸਕਦੇ ਜੇ ਤੁਹਾਨੂੰ ਟੇਸਟ ਦਾ ਹੈਗਾ ਬਟ ਇੱਦਾਂ ਹੈਗਾ ਆਪਣੀ ਕਮਿਊਨਿਟੀ ਇਨਫ ਪਾਣੀ ਨਹੀਂ ਪੀਂਦੀ ਤੇ ਜਿਹੜੇ ਆ ਕੰਡੀਸ਼ਨਸ ਆ ਇਹ ਡੀਹਾਈਡਰੇਸ਼ਨ ਨਾਲ ਗਾਂ ਦੀ ਗਾਂ ਵਰਸ ਹੋਈ ਜਾਂਦੇ ਆ ਕਿਉਂਕਿ ਉਹਦੇ ਨਾਲ ਇਨਫਲੇਮੇਸ਼ਨ ਸ਼ੁਰੂ ਹੁੰਦੀ ਆ ਜਿੰਨਾ ਜ਼ਿਆਦਾ ਆਪਾਂ ਪਾਣੀ ਪੀਵਾਂਗੇ ਉਨਾ ਜ਼ਿਆਦਾ ਆਪਣੀ ਬੋਡੀ 'ਚੋਂ ਇਨਫਲੇਮੇਸ਼ਨ ਨਿਕਲੂਗਾ ਤੇ ਇਹ ਡਿਜ਼ੀਜ਼ ਬੈਟਰ ਹੋਣਗੇ ਤੁਸੀਂ ਕਿਹਾ ਕਿ ਆਪਣੀ ਕਮਿਊਨਿਟੀ ਜ਼ਿਆਦਾ ਪਾਣੀ ਨਹੀਂ ਪੀਂਦੀ ਉਸ ਕਮਿਊਨਿਟੀ ਦੇ ਵਿੱਚ ਮੈਂ ਵੀ ਸ਼ਾਮਲ ਹਾਂ ਰਿਤੂ ਮੈਂ ਵੀ ਐਡਮਿਟ ਕਰੂੰਗੀ ਵੀ ਮੈਂ ਪਾਣੀ ਨਹੀਂ ਪੀਂਦੀ ਕਿਉਂਕਿ ਕਈ ਵਾਰ ਥੋੜਾ ਜੀਅ ਨਹੀਂ ਕਰਦਾ ਸੋ ਕਿਵੇਂ ਪੀਤਾ ਜਾਵੇ ਫਿਰ ਪਾਣੀ ਹਾਂਜੀ ਓਕੇ ਸੋ ਮੈਂ ਪੇਸ਼ੈਂਟਸ ਨੂੰ ਕਹਿੰਦੀ ਹੁੰਦੀ ਇਫ ਇਟਸ ਅ ਟੇਸਟਿੰਗ ਹੈ ਨਾ ਫਿਰ ਤੁਸੀਂ ਵਿੱਚ ਕੁਛ ਪਾ ਲਓ ਤੁਸੀਂ ਨਿੰਬੂ ਨਿਚੋੜ ਲਓ ਥੋੜਾ ਜਿਹਾ ਲੂਣ ਪਾ ਲਓ ਐਕਚੁਅਲੀ ਮੈਂ ਰੈਸਪੀ ਦਿੰਦੀ ਹੁੰਦੀ ਆ ਇਲੈਕਟ੍ਰੋਲਾਈਟ ਡਰਿੰਕ ਰੈਸਪੀ ਹੁੰਦੀ ਆ ਉਹਦੇ 'ਚ ਥੋੜਾ ਜਿਹਾ ਲੂਣ ਪੈਂਦਾ ਥੋੜਾ ਜਿਹਾ ਮਿੱਠਾ ਸੋਡਾ ਪੈਂਦਾ ਮਿੱਠਾ ਸੋਡਾ ਹਾਂਜੀ ਲੈਮਨ ਜੂਸ ਤੇ ਮਿੰਟ ਲੀਵਸ ਇਹਦੇ ਨਾਲ ਡੀਟੌਕਸ ਹੋ ਜਾਂਦੀ ਆਪਣੀ ਬਾਡੀ ਪਾਣੀ ਦੇ ਵਿੱਚ ਪਾ ਲੈਣਾ ਲੂਣ ਤੁਸੀਂ ਕਹਿ ਰਹੇ ਹੋ ਹਾਂਜੀ ਤੇ ਮਿੱਠਾ ਸੋਡਾ ਐਂਡ ਲੈਮਨ ਹਾਂਜੀ ਪਰ ਜਿਹੜਾ ਲੂਣ ਵੀ ਆ ਆਪਾਂ ਰੈਗੂਲਰ ਟੇਬਲ ਸਾਲਟ ਨਹੀਂ ਵਰਤਣਾ ਜਾਂ ਤਾਂ ਸੀ ਸਾਲਟ ਹੋਵੇ ਜਾਂ ਹਿਮਾਲਯਨ ਸਾਲਟ ਹੋਵੇ ਹਨਾ ਸੋ ਤੁਸੀਂ ਪਾਣੀ ਇਦਾਂ ਪੀ ਸਕਦੇ ਆ ਪਰ ਇਟਸ ਵੈਰੀ ਕ੍ਰੂਸ਼ੀਅਲ ਦੈਟ ਪੇਸ਼ੈਂਟਸ ਡਰਿੰਕ ਇਨਫ ਵਾਟਰ ਐਵਰੀ ਡੇ ਮੈਂ ਤੁਹਾਨੂੰ ਦੱਸਾਂ ਕਿੰਨਾ ਪੇਸ਼ੈਂਟਸ ਨੂੰ ਪਾਣੀ ਪੀਣਾ ਚਾਹੀਦਾ ਓਕੇ ਵੇਟ ਦੇ ਹਿਸਾਬ ਨਾਲ ਅਸੀਂ ਦੱਸਦੇ ਹੁੰਦੇ ਪੇਸ਼ੈਂਟਸ ਨੂੰ ਐਂਡ ਜੇ ਤੁਹਾਡਾ ਫॉर ਐਨ ਐਗਜ਼ਾਮਪਲ weight ਹੈਗਾ 150 pounds ਠੀਕ ਹੈ ਉਹਦਾ ਅੱਧਾ ਕਰ ਦੇਣਾ 75 pounds ਹਨ you need half your body weight in ounces so 75 ounces ਚਾਹੀਦੇ ਆ 150 ਪਾਣੀ ਦੇ ਹਾਂਜੀ and 75 ounces is about 2 liters of water 2 liter per day ਹਾਂਜੀ this is minimum this is baseline for hydration ਜੇ ਤੁਸੀਂ ਉੱਤੋਂ ਦੀ 1 ਕੱਪ ਚਾਹ ਦਾ ਪੀਂਦੇ ਹੋ you need an additional 2 cups of
water to balance out the dehydration from the cha. ਅੱਛਾ। ਜੇ ਤੁਸੀਂ 3 ਕੱਪ ਚਾਹ ਦੇ ਦਿਨ ਚ ਪੀਂਦੇ ਆ, you need an additional 6 cups. 6 cups ਹਾਂਜੀ, ਓਕੇ, for ਡਬਲ double, ਹਾਂਜੀ, ਹਾਂਜੀ, ਹਾਂਜੀ। ਆਈ Yeah. ਥਿੰਕ ਜਿਹੜੀ ਤੁਸੀਂ ਇਹ ਰੈਸਪੀ ਦਿੱਤੀ ਹੈਗੀ ਹੈ ਪਾਣੀ ਦੀ ਰਿਤੂ, ਇਹਨੂੰ ਡੇਲੀ ਲਾਈਫ ਚ ਇਨਕਲੂਡ ਕੀਤਾ ਜਾ ਸਕਦਾ? ਹਾਂਜੀ, ਸੋ ਇਹ ਜਦੋਂ ਆਪਣੇ ਕੋਲੇ ਲਾਈਕ ਆ ਡਿਜ਼ੀਜ਼ਸ ਹੁੰਦੀ ਆ, ਆਪਣੇ ਬਾਡੀ ਚ ਮਿਨਰਲਸ ਬਹੁਤ ਕਮ ਹੁੰਦੇ ਆ। ਮਿਨਰਲਸ ਵੀ ਇੱਕ ਤਰ੍ਹਾਂ ਦੇ ਹੁੰਦੇ ਲਾਈਕ ਵਾਈਟਮਿਨਸ ਵਾਂਗੂ ਹੁੰਦੇ ਆ, ਤੇ ਜਿਨ੍ਹਾਂ ਨੂੰ ਡਾਇਬੀਟੀਜ਼, ਹਾਈ ਕੋਲੈਸਟਰੋਲ, ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੋਵੇ, ਇਹਨਾਂ ਦੀ ਬਾਡੀ ਚ ਮਿਨਰਲ ਡਿਫੀਸ਼ੀਐਂਸੀ ਹੁੰਦੇ ਆ। ਇਹ ਪਾਣੀ ਪੀ ਸਕਦੇ ਨੇ? ਇਹ ਪਾਣੀ ਪੀ ਸਕਦੇ ਆ, ਇਹਨਾਂ ਨਾਲ ਇਹਨਾਂ ਦੇ ਮਿਨਰਲਸ ਵੀ ਪੂਰੇ ਹੋਣਗੇ, weight lose ਵੀ ਹੁੰਦਾ, detox ਵੀ ਹੁੰਦਾ, so patients feel better overall and their conditions get better. ਸੋ ਪਾਣੀ ਸਿੰਪਲ ਲੈ ਕੇ ਉਹਦੇ ਜਿਹੜੀਆਂ ਤੁਸੀਂ ਚੀਜ਼ਾਂ ਕਹੀਆਂ ਪਾ ਕੇ ਉਹ ਥਰੂ ਆਊਟ ਦਾ ਡੇ ਜਿਹੜਾ ਹੈਗਾ ਪਾਣੀ ਉਹ ਪੀਤਾ ਜਾ ਸਕਦਾ। ਹਾਂਜੀ। ਸੋ ਕੋਈ ਕੁਆਂਟੀਟੀ ਵੀ ਹੁੰਦੀ ਹੈ ਕਿ ਕਿੰਨਾ ਕਿੰਨਾ ਪਾਣੀ? ਹਾਂਜੀ, ਤੁਸੀਂ ਇਦਾਂ ਕਰ ਸਕਦੇ, 1 ਲੀਟਰ ਵਿੱਚ ਅੱਧਾ ਟੀਸਪੂਨ ਤੁਸੀਂ ਹਿਮਾਲਯਨ ਜਾਂ ਸੀ ਸਾਲਟ ਦਾ ਪਾ ਲਓ, ਅੱਧਾ ਤੁਸੀਂ ਮਿੱਠੇ ਸੋਡੇ ਦਾ ਪਾ ਲਓ, ਤੇ ਤੁਸੀਂ ਨਿੰਬੂ ਜਿੰਨਾ ਮਰਜ਼ੀ ਨਿਚੋੜ ਲਓ, that's usually for taste, and then mint ਵੀ ਤੁਸੀਂ ਜੇ ਪਾਉਣਾ। ਉਹਨੂੰ ਰੱਖ ਸਕਦੇ ਹੋ ਪੂਰਾ, ਤੇ ਕੋਈ ਬੋਇਲ ਨਹੀਂ ਕਰਨਾ, ਕੋਈ ਕੁਛ ਨਹੀਂ। ਹਾਂਜੀ, ਸਵੇਰ ਨੂੰ ਤੁਸੀਂ ਜੱਗ ਭਰ ਕੇ ਰੱਖ ਲਓ, and then ਤੁਸੀਂ ਸਾਰਾ ਦਿਨ ਪੀ ਜਾਣਾ। ਪੇਸ਼ੈਂਟਸ ਨੂੰ ਬਹੁਤ ਸਵਾਦ ਲੱਗਦਾ ਹੈ ਪਾਣੀ। ਹਾਂਜੀ, ਪੀਣ ਲੱਗ ਜਾਂਦੇ ਆ ਹਮੇਸ਼ਾ। ਚਲੋ ਜੀ, ਜਿਹੜੇ ਸਾਡੇ ਲਿਸਨਰ ਸੁਣ ਰਹੇ ਆ ਇਨਕਲੂਡਿੰਗ ਮੀ ਰਿਤੂ, ਅਸੀਂ ਇਹ ਪਾਣੀ ਬਣਾਵਾਂਗੇ ਤੇ ਟਰਾਈ ਕਰਦੇ ਹਾਂ ਕਿ ਅਸੀਂ ਸ਼ਾਇਦ ਪਾਣੀ ਦੀ ਇਨਟੇਕ ਜਦੋਂ ਵੱਧਦੀ ਹੈ ਤਾਂ ਜਿਵੇਂ ਤੁਸੀਂ ਕਿਹਾ ਕਿ ਡੀਹਾਈਡਰੇਸ਼ਨ ਜਦੋਂ ਠੀਕ ਹੁੰਦੀ ਹੈ ਉਦੋਂ ਬਹੁਤ ਸਾਰੀਆਂ ਪ੍ਰੋਬਲਮਸ ਦਾ ਹੱਲ ਹੁੰਦਾ। ਡਾਕਟਰ ਰਿਤੂ, ਆਪਾਂ ਗੱਲ ਕੀਤੀ ਆਟੇ ਦੀ, ਆਪਾਂ ਗੱਲ ਕੀਤੀ ਤੇਲ ਚੇਂਜ ਕਰਨ ਦੀ, ਹੁਣ ਜਿਹੜਾ ਇਹਨਾਂ ਬਿਮਾਰੀਆਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਹਾਈ ਬੀਪੀ, ਕੋਲੈਸਟਰੋਲ, ਡਾਇਬੀਟੀਜ਼, ਕੀ ਹੋਰ ਡਾਈਟ ਦੇ ਵਿੱਚ ਚੇਂਜਸ ਕੀਤੀਆਂ ਜਾਣ ਕਿ ਇਹਨਾਂ ਨੂੰ ਕੰਟਰੋਲ ਕੀਤਾ ਜਾ ਸਕੇ? ਹਾਂਜੀ, ਸੋ ਇੱਕ ਹੈਗਾ ਲੂਣ। ਸੋ ਪੇਸ਼ੈਂਟਸ ਆ ਕੇ ਕਹਿੰਦੇ ਆ ਵੀ ਸਾਡੇ ਡਾਕਟਰ ਕਹਿੰਦੇ ਵੀ ਔਨ ਅ ਲੋ ਸੋਡੀਅਮ ਡਾਇਟ, ਹੈ ਨਾ। ਜਦੋਂ ਲੋ ਸੋਡੀਅਮ ਡਾਇਟ ਇੱਦਾਂ ਕਹਿੰਦੇ ਆ, ਦੇ ਡੋਂਟ ਮੀਨ ਗੁੱਡ ਸਾਲਟ ਔਰ ਗੁੱਡ ਮਿਨਰਲ ਸਾਲਟ, ਦੇ ਮੀਨ ਜਿਹੜਾ ਆਪਣਾ ਟੇਬਲ ਸਾਲਟ ਹੁੰਦਾ, ਕਿਉਂਕਿ ਜਿਹੜਾ ਟੇਬਲ ਸਾਲਟ ਹੁੰਦਾ ਇਟਸ ਹਾਈਲੀ ਰੀਫਾਈਨਡ, ਐਂਡ ਵਨ ਵੀ ਈਟ ਇਟ ਆਲਸੋ ਕਾਜ਼ਸ ਇਨਫਲੇਮੇਸ਼ਨ ਇਨ ਆਰ ਬਾਡੀ, ਹੈ ਨਾ। ਆਪਾਂ ਨੂੰ ਮਿਨਰਲਸ ਦੀ ਲੋੜ ਆ, ਲੂਣ ਦੀ ਲੋੜ ਆ, ਆਪਣੇ ਬਾਡੀ 'ਚ ਲੂਣ ਇਜ਼ ਨੈਸੈਸਰੀ, ਬਟ ਉਹ ਟੇਬਲ ਸਾਲਟ ਨਹੀਂ। ਸੋ ਯੂ ਨੀਡ ਟੂ ਸਵਿਚ ਇਟ, ਹੈ ਨਾ। ਜਾਂ ਤਾਂ ਤੁਸੀਂ ਪਿੰਕ ਹਿਮਾਲਯਨ ਸਾਲਟ ਯੂਜ਼ ਕਰੋ, ਜਾਂ ਤੁਸੀਂ ਸੀ ਸਾਲਟ ਯੂਜ਼ ਕਰੋ। ਅੱਛਾ, ਆਮ ਜਿਹੜਾ ਲੂਣ ਆਪਾਂ ਲਿਆਉਂਦੇ ਆ ਉਹ ਨਾ ਯੂਜ਼ ਕਰੋ। ਸੋ ਜਿਹੜਾ ਪਿੰਕ ਹਿਮਾਲਯਨ ਸਾਲਟ ਆ ਆਪਣਿਆਂ ਨੂੰ ਜ਼ਿਆਦਾ ਫਿੱਟ ਨਹੀਂ ਬਹਿੰਦਾ, ਬਿਕਾਜ਼ ਇਟਸ ਅ ਲਿਟਲ ਬਿਟ ਡਿਫਰੈਂਟ, ਟੇਸਟ ਵੀ ਉਹਦਾ ਡਿਫਰੈਂਟ, ਹੈ ਨਾ। ਪਰ ਸੀ ਸਾਲਟ ਆ ਜਿਹੜਾ ਟੇਸਟ ਐਗਜ਼ੈਕਟਲੀ ਲਾਈਕ ਰੈਗੂਲਰ ਟੇਬਲ ਸਾਲਟ, ਉਹ ਦੇਖਣ ਨੂੰ ਵੀ ਸੇਮ ਹੁੰਦਾ, ਗ੍ਰੇਨਸ ਵੀ ਸੇਮ ਹੁੰਦੀ ਆ, ਡਿਜ਼ੋਲਵ ਵੀ ਵਧੀਆ ਹੋ ਜਾਂਦਾ। ਸੋ ਮੈਂ ਰੈਕਮੈਂਡ ਕਰਦੀ ਵੀ ਸੀ ਸਾਲਟ ਤੁਸੀਂ ਆਪਣਾ ਸਾਲਟ ਰਿਪਲੇਸ ਕੀਤਾ ਜਾਏ। ਹਾਂਜੀ, ਤੇ ਤੁਸੀਂ ਇੱਦਾਂ ਨਾ ਸੋਚੋ ਵੀ ਹੁਣ ਮੈਨੂੰ ਬੀਪੀ ਆ ਵੀ ਮੈਂ ਸੀ ਸਾਲਟ ਬਿਲਕੁਲ ਨਹੀਂ ਖਾਣਾ, ਕਿਉਂਕਿ ਸੀ ਸਾਲਟ ਵਿੱਚ ਨੈਚੁਰਲ ਮਿਨਰਲਸ ਹੁੰਦੇ ਆ ਜਿਹਦੇ ਨਾਲ ਇਹ ਬਿਮਾਰੀਆਂ ਕੱਟਣਗੀਆਂ, ਕਿਉਂਕਿ ਵੀ ਨੀਡ ਮਿਨਰਲਸ ਇਨ ਆਰ ਬਾਡੀ ਜਸਟ ਲਾਈਕ ਵਿਟਾਮਿਨਸ, ਵੀ ਨੀਡ ਮਿਨਰਲਸ, ਹੈ ਨਾ। ਤੁਸੀਂ ਬਹੁਤ ਸਹੀ ਕਿਹਾ ਕਿ ਜਿਨ੍ਹਾਂ ਨੂੰ ਬੀਪੀ ਹੈ ਉਹ ਕਹਿ ਦਿੰਦੇ ਆ ਵੀ ਲੂਣ ਘੱਟ ਪਾ ਦਿਓ। ਹਾਂਜੀ, ਹਾਂਜੀ। ਜੇ ਸੀ ਸਾਲਟ ਪਾ ਰਹੇ ਹੋ ਜਾਂ ਹਿਮਾਲਯਨ ਸਾਲਟ ਪਾ ਰਹੇ ਹੋ, ਇਟਸ ਗੁੱਡ। ਹਾਂਜੀ, ਉਹਦੇ ਨਾਲ ਕਦੇ ਨਹੀਂ ਵਧੂਗਾ ਬੀਪੀ। ਹਾਂਜੀ, ਹਾਂਜੀ। ਦੈਟਸ ਗੁੱਡ ਟੂ ਨੋ। ਹੋਰ ਕੀ ਚੇਂਜਸ ਕੀਤੀਆਂ ਜਾਣ ਡਾਈਟ ਦੇ ਵਿੱਚ? ਓਕੇ, ਸੋ ਇੱਕ ਆਪਾਂ ਸ਼ੂਗਰ ਬਾਰੇ ਸੋਚਦੇ ਹਾਂ, ਹੈ ਨਾ। ਪੇਸ਼ੈਂਟਸ ਸੋਚ ਲੈਂਦੇ ਆ ਜੇ ਅਸੀਂ ਆਰਗੈਨਿਕ ਬਰਾਊਨ ਸ਼ੂਗਰ ਲੈ ਕੇ ਆਉਂਦੇ ਆ, ਦੈਟਸ ਬੈਟਰ ਫॉर ਅਸ। ਜੇ ਅਸੀਂ ਗੁੜ ਵਰਤਦੇ ਉਹ ਬੈਟਰ ਆ, ਜਾਂ ਅਸੀਂ ਸ਼ੱਕਰ ਵਰਤਦੇ ਹਾਂ ਚਾਹ 'ਚ ਜਾਂ ਡਿਜ਼ਰਟ ਵਿੱਚ, ਦੈਟਸ ਬੈਟਰ। ਇਹ ਚੀਜ਼ਾਂ ਵੀ ਸ਼ੂਗਰ ਇਜ਼ ਸ਼ੂਗਰ, ਹੈ ਨਾ। ਸੋ ਆਈ ਆਲਵੇਜ਼ ਰੈਕਮੈਂਡ ਟੂ ਪੇਸ਼ੈਂਟਸ, ਜੇ ਤੁਸੀਂ ਚਾਹ ਵਿੱਚ ਸ਼ੂਗਰ ਪਾਉਣੀ ਹੈ ਜਾਂ ਕਾਸੇ ਚੀਜ਼ ਵਿੱਚ ਸ਼ੂਗਰ ਪਾਉਣੀ ਹੈ, ਤੁਸੀਂ ਟਰਾਈ ਕਰੋ ਰਾ ਹਨੀ ਯੂਜ਼ ਕਰਨ ਵਾਸਤੇ। ਰੈਗੂਲਰ ਹਨੀ ਜਿਹੜਾ ਹੁੰਦਾ ਉਹ ਅੱਧਾ ਸ਼ੂਗਰ ਹੁੰਦਾ ਤੇ ਅੱਧਾ ਹਨੀ ਪਾਇਆ ਹੁੰਦਾ। ਹਾਂਜੀ, ਸੋ ਯੂ ਨੀਡ ਰਾ ਹਨੀ, ਨਾਟ ਜਸਟ ਰੈਗੂਲਰ ਹਨੀ, ਹੈ ਨਾ। ਤੇ ਇੱਕ ਪੇਸ਼ੈਂਟਸ ਨੂੰ ਕਹਿਣਾ ਮੰਗਦੀ, ਸੋ ਜਿਹੜੇ ਡਾਇਬੈਟਿਕ ਪੇਸ਼ੈਂਟਸ ਆ ਆਉਂਦੇ ਆ, ਮੋਸਟਲੀ ਜਦੋਂ ਮੈਂ ਉਹਨਾਂ ਦੀ ਡਾਇਟ ਇਨਫੋਰਮੇਸ਼ਨ ਲੈਂਦੀ ਆ, ਦੇ ਈਟ ਫਰੂਟ, ਹੈ ਨਾ। ਫਰੂਟ ਖਾਂਦੇ ਆ, ਜਾਂ ਕੇਲਾ, ਐਪਲ, ਔਰੰਜ, ਗ੍ਰੇਪਸ, ਹੈ ਨਾ। ਇਹ ਚੀਜ਼ਾਂ 'ਚ ਕਾਫੀ ਹਾਈ ਸ਼ੂਗਰ ਹੁੰਦੀ ਹੈ। ਸੋ ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਆ ਉਹਨਾਂ ਲਈ ਫਰੂਟ ਸ਼ੂਗਰ ਠੀਕ ਨਹੀਂ, ਕਿਉਂਕਿ ਗਾਂ ਦੀ ਗਾਂ ਉਹਨਾਂ ਦੀ ਡਾਇਬੀਟੀਜ਼ ਵਧੀ ਜਾਣੀ ਆ। So I always tell diabetic patients, ਵੀ ਤੁਸੀਂ ਆਹ ਫਰੂਟ ਨਾ ਖਾਓ, but you can have berries unlimited. ਜਿਨ੍ਹਾਂ ਨੂੰ ਇਕੱਲਾ ਹਾਈ ਕੋਲੈਸਟਰੋਲ ਤੇ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆ ਉਹ ਫਰੂਟ ਖਾ ਸਕਦੇ ਆ, ਪਰ ਜਿਨ੍ਹਾਂ ਨੂੰ ਆਲਰੇਡੀ ਡਾਇਬੀਟੀਜ਼ ਦਾ ਡਾਇਗਨੋਸਿਸ ਹੈਗਾ ਉਹ ਫਰੂਟ ਨਾ ਖਾਣ, ਸਿਰਫ ਉਹ ਬੇਰੀ ਖਾਣ। ਹਾਂਜੀ, ਬੇਰੀਜ਼ ਖਾ ਸਕਦੇ, ਬੇਰੀਜ਼ ਖਾਣ, ਬਲੂਬੇਰੀ, ਬਲੈਕਬੇਰੀ, ਰਾਸਬੇਰੀ, ਕ੍ਰੈਨਬੇਰੀ। ਉਹ ਡਰਾਈਡ ਅਪ ਕ੍ਰੈਨਬੇਰੀਜ਼ ਨਹੀਂ, ਜਿਹੜੀਆਂ ਸੌਗੀ ਵਾਂਗ ਹੁੰਦੀਆਂ, ਫਰੈਸ਼ ਕ੍ਰੈਨਬੇਰੀਜ਼। ਇਹਨਾਂ ਦੀ ਸਮੂਦੀ ਵੀ ਬਣਾਈ ਜਾ ਸਕਦੀ ਹੈ। ਹਾਂਜੀ, ਹਾਂਜੀ, ਯੈਸ। ਐਂਡ ਸਮੂਦੀ ਇਜ਼ ਅ ਗ੍ਰੇਟ ਮੀਲ ਰਿਪਲੇਸਮੈਂਟ, ਹੈ ਨਾ। ਹੁਣ ਆਪਣੇ ਪੇਸ਼ੈਂਟਸ ਨੂੰ ਇਨਫ ਨਿਊਟਰੀਐਂਟਸ ਨਹੀਂ ਮਿਲਦੀਆਂ, ਜ਼ਿਆਦਾ ਉਹ ਆਟਾ ਖਾਂਦੇ ਆ ਜਾਂ ਚਾਹ ਪੀ ਜਾਂਦੇ ਆ ਆਲ ਡੇ, ਹੈ ਨਾ। ਸਮੂਦੀ ਇਜ਼ ਅ ਗ੍ਰੇਟ ਮੀਲ ਰਿਪਲੇਸਮੈਂਟ, ਜਿਹਦੇ 'ਚ ਤੁਸੀਂ ਥੋੜ੍ਹੇ ਜਿਹੇ ਗ੍ਰੀਨਸ ਵੀ ਪਾ ਲਓ, ਬੇਰੀਜ਼ ਪਾ ਲਓ, ਆਵਾਕਾਡੋ ਪਾ ਲਓ, ਅਲਸੀ ਪਾ ਲਓ, ਚੀਆ ਸੀਡਸ ਪਾ ਲਓ, ਇੱਦਾਂ ਦੀਆਂ ਚੀਜ਼ਾਂ ਸਾਰਾ ਕੁਝ ਪਾ ਕੇ ਤੁਸੀਂ ਇੱਕ ਸਮੂਦੀ ਬਣਾ ਸਕਦੇ ਹੋ ਤੇ ਕੋਈ ਵੀ ਪੀ ਸਕਦਾ ਹੈ।
ਤਿੰਨੋਂ ਬਿਮਾਰੀਆਂ ਵਾਲੇ ਹਾਂਜੀ ਜਿਹੜੇ। ਐਗਜ਼ੈਕਟਲੀ ਹਾਂਜੀ ਯਾ ਤੇ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ ਉਹ ਫਰੂਟ ਸਿਰਫ ਬੇਰੀ ਯੂਜ਼ ਕਰਨ ਬਾਕੀ ਪੇਸ਼ੈਂਟਸ ਕੋਈ ਵੀ ਫਰੂਟ ਪਾ ਸਕਦੇ ਸੋ ਆ ਬੈਰੀਜ਼ ਪਾ ਲੈਣ, ਫਲੈਕਸ ਸੀਡ, ਚੀਆ ਸੀਡਸ ਤੁਸੀਂ ਕਹਿ ਰਹੇ ਹੋ ਅੱਜ ਕੱਲ ਬਹੁਤ ਤਰ੍ਹਾਂ ਦੇ ਸੀਡਸ ਆਉਂਦੇ ਆ, ਕੋਈ ਵੀ ਸੀਡਸ ਪਾਏ ਜਾ ਸਕਦੇ ਆ। ਹਾਂਜੀ ਤੇ ਕਾਹਦੇ ਚ ਬਣਾਈ ਜਾਵੇ ਫਿਰ ਇਹ ਸਮੂਦੀ ਰਿਤੂ? ਤੁਸੀਂ ਪਾਣੀ 'ਚ ਵੀ ਬਣਾ ਸਕਦੇ ਆ ਜਾਂ ਤੁਸੀਂ ਫੁੱਲ ਫੈਟ ਮਿਲਕ ਵਿੱਚ ਵੀ ਬਣਾ ਸਕਦੇ ਆ। ਹੁਣ ਪੇਸ਼ੈਂਟਸ ਕਹਿ ਦੇਣਗੇ ਵੀ ਫੁੱਲ ਫੈਟ ਮਿਲਕ ਤਾਂ ਸਾਡੇ ਡਾਕਟਰ ਨੇ ਮਨਾ ਕੀਤਾ ਹੋਇਆ ਸੀ ਪਰ ਜਿਹੜੇ ਅਸਲੀ ਨਿਊਟ੍ਰੀਐਂਟਸ ਆ ਉਹ ਫੁੱਲ ਫੈਟ ਮਿਲਕ 'ਚੋਂ ਹੀ ਮਿਲਣੇ ਆ ਤੁਹਾਨੂੰ 2% ਤੇ 1% ਵਿੱਚੋਂ ਬਿਲਕੁਲ ਨਹੀਂ ਗੁੱਡ ਕੋਲੈਸਟਰੋਲ ਮਿਲਣਾ। ਗੁੱਡ ਕੋਲੈਸਟਰੋਲ is good for a reason because our cells need it, hana. So I always tell patients if you're going to drink milk, always drink full fat milk. ਸੋ ਥੋੜਾ ਪਾ ਲਓ ਕਿਉਂਕਿ ਇੰਨੇ ਫਰੂਟਸ ਆਪਾਂ ਬੈਰੀਜ਼ ਪਾ ਰਹੇ ਆ, ਆਪਾਂ ਐਵੋਕੈਡੋ ਪਾ ਰਹੇ ਆ, ਕਿੰਨੇ ਤਰ੍ਹਾਂ ਦੇ ਸੀਡਸ ਪਾ ਰਹੇ ਆ, ਸੋ ਥੋੜਾ ਜਿਹਾ ਦੁੱਧ ਵੀ ਪਾਇਆ ਜਾ ਸਕਦਾ। ਹਾਂਜੀ ਤੁਸੀਂ ਦਹੀਂ ਵੀ ਪਾ ਸਕਦੇ ਆ ਸੋ ਅੱਧਾ ਪਾਣੀ ਅੱਧਾ ਦਹੀਂ ਇਦਾਂ ਵੀ ਕਰ ਸਕਦੇ ਆ ਸਪੈਸ਼ਲੀ ਜਿਹੜਾ ਹੋਮਮੇਡ ਆ ਜਿਹੜਾ ਕਈ ਵਾਰੀ ਬਾਹਰੋਂ ਮਿਲਦਾ ਉਹ ਫਲੇਵਰ ਵਾਲਾ ਹੁੰਦਾ ਉਹਦੇ ਸ਼ੂਗਰ ਕਾਫੀ ਜ਼ਿਆਦਾ ਹੁੰਦੀ ਹੈ ਪਰ ਜੇ ਤੁਸੀਂ ਘਰ ਦਾ ਦਹੀਂ ਜਾਂ ਪਲੇਨ ਗ੍ਰੀਕ ਯੋਗਰਟ ਪਾਓ ਉਹ ਵੀ ਆਪਣੇ ਸਿਹਤ ਵਾਸਤੇ ਤੇ ਰਿਤੂ ਇਹ ਸਮੂਦੀ ਨੂੰ ਕਿਹੜੇ ਟਾਈਮ ਲਿਆ ਜਾ ਸਕਦਾ ਮੀਲ ਦੇ ਵਿੱਚ, ਲਾਈਕ ਕਦੋਂ ਬੈਸਟ ਹੋਏਗੀ ਇਹ, ਕਿ ਇਹਨੂੰ ਇੱਕ ਲੰਚ ਜਾਂ ਡਿਨਰ ਨਾਲ ਰਿਪਲੇਸ ਕੀਤਾ ਜਾਏ ਜਾਂ ਉਹਨਾਂ ਦੇ ਨਾਲ ਇਹਨਾਂ ਨੂੰ ਲਿਆ ਜਾਏ? ਨਹੀਂ ਸੋ if you put everything in the smoothie ਸਾਰਾ ਕੁਝ ਤੁਸੀਂ ਪਾਉਣੇ ਆ and you even put nuts and seeds in it ਹਨਾ ਫਿਰ ਇਹ ਮੀਲ ਰਿਪਲੇਸਮੈਂਟ ਹੋ ਜਾਂਦੀ ਆ। ਪਰ ਜਿਹੜੇ weight loss ਕਰਨਾ ਮੰਗਦੇ ਆ ਹਨਾ ਉਹਨਾਂ ਲਈ if they replace a dinner with this smoothie ਉਹਨਾਂ ਦਾ weight ਜ਼ਿਆਦਾ ਘਟੂਗਾ। but you always have to make sure you have everything included in the smoothie ਵੀ greens ਵੀ ਆ fruit ਵੀ ਆ avocado ਤੋਂ essential fatty acids nuts and seeds ਸਾਰੇ ਹੈਗੇ ਆ because it has to be a balanced meal ਹਨਾ। ਪਰ ਜਿਹੜੇ ਪੇਸ਼ੈਂਟਸ ਜਿਵੇਂ ਹੁਣ ਬਜ਼ੁਰਗ ਆਪਣੇ ਜ਼ਿਆਦਾ ਗੁੱਡ ਨਹੀਂ ਖਾਂਦੇ fruits and vegetables ਨਹੀਂ ਖਾਂਦੇ ਉਹ ਭਾਵੇਂ ਸਨੈਕ ਸਾਈਜ਼ ਬਣਾ ਕੇ ਲੈ ਲੈਣ। ਸੋ ਜਿਵੇਂ ਦੁਪਹਿਰ ਤੋਂ ਬਾਅਦ ਕਈ ਚਾਹ ਮੰਗਦੇ ਆ ਹਨਾ ਮੈਂ ਪੇਸ਼ੈਂਟਸ ਨੂੰ ਕਹਿੰਦੀ ਹੁੰਦੀ ਚਾਹ ਦੀ ਜਗ੍ਹਾ ਤੇ ਤੁਸੀਂ ਉਹ ਸਮੂਦੀ ਲੈ ਲਓ ਨਾਲੇ ਤੁਹਾਨੂੰ ਬੈਨੀਫਿਟ ਹੋਊਗਾ ਨਾਲੇ ਫਿਰ ਡੀਹਾਈਡਰੇਸ਼ਨ ਨਹੀਂ ਹੋਊਗੀ। ਆਈ ਥਿੰਕ ਇੱਕ ਐਕਸਟਰਾ ਟਿਪ ਹੈ ਕਿ ਜਿਹੜੇ weight ਘਟਾਉਣਾ ਚਾਹੁੰਦੇ ਨੇ ਇਹਨਾਂ ਬਿਮਾਰੀਆਂ ਨੂੰ ਤਾਂ ਕੰਟਰੋਲ ਕਰਨਾ ਹੀ ਹੈ, weight ਘਟਾਉਣਾ ਤਾਂ ਤੁਸੀਂ ਡਿਨਰ ਦੇ ਵਿੱਚ ਸਮੂਦੀ ਲੈ ਸਕਦੇ। ਹਾਂਜੀ ਤੇ ਮੋਸਟਲੀ ਜਿਨ੍ਹਾਂ ਨੂੰ ਆ ਬਿਮਾਰੀਆਂ ਹੈਗੀਆਂ ਉਹਨਾਂ ਨੂੰ weight ਦੀ ਪ੍ਰੋਬਲਮ ਹੁੰਦੀ ਹੋਈ ਆ ਇਟ ਸਟਾਰਟਸ ਫਰਮ weight ਹਨਾ। ਸੋ ਕੋਈ ਵੀ ਦੇਖ ਲਓ ਹਾਈ ਬਲੱਡ ਪ੍ਰੈਸ਼ਰ ਹਾਈ ਕੋਲੈਸਟਰੋਲ ਡਾਇਬੈਟਿਕ ਵਾਲਾ ਪੇਸ਼ੈਂਟ ਯੂਜੂਅਲੀ ਦੇ ਆਰ ਓਵਰਵੇਟ ਹਨਾ। ਸੋ weight ਦਾ ਵੀ ਆਪਾਂ ਕੰਟਰੋਲ ਰੱਖਾਂਗੇ ਆਟਾ ਆਪਾਂ ਚੇਂਜ ਕਰਾਂਗੇ ਉਹਦੇ ਨਾਲ weight ਘੱਟ ਜਾਣਾ ਸ਼ੂਗਰ ਚੇਂਜ ਕਰਾਂਗੇ ਉਹਦੇ ਨਾਲ ਵੀ ਘੱਟ ਜਾਣਾ ਆਇਲ ਚੇਂਜ ਕਰਾਂਗੇ। ਹਾਂਜੀ ਆਪਾਂ ਗੱਲ ਕੀਤੀ ਡਾਈਟ ਚੇਂਜਸ ਦੀ ਸਾਲਟ ਸ਼ੂਗਰ ਐਵਰੀਥਿੰਗ। ਹੁਣ ਇਹ ਜਿਹੜੀਆਂ ਬਿਮਾਰੀਆਂ ਨੇ ਰਿਤੂ ਆਪਾਂ ਇਹਨਾਂ ਬਿਮਾਰੀਆਂ ਦੀ ਗੱਲ ਕਰ ਰਹੇ ਹਾਂ ਇਹਨਾਂ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਟਿਪਸ ਵੀ ਸ਼ੇਅਰ ਕੀਤੀਆਂ ਤੁਸੀਂ ਰੈਸਿਪੀਜ਼ ਵੀ ਸ਼ੇਅਰ ਕੀਤੀਆਂ ਜੇ ਇਹਨਾਂ ਨੂੰ ਕੰਟਰੋਲ ਨਾ ਕੀਤਾ ਜਾਵੇ ਕੀ ਕੌਨਸੀਕੁਐਂਸਿਸ ਹੋ ਸਕਦੇ? Yeah, so 100% of patients ਜਿਨ੍ਹਾਂ ਨੂੰ ਹਾਈ ਕੋਲੈਸਟਰੋਲ ਡਾਇਬੀਟੀਜ਼ ਹਾਈ ਬਲੱਡ ਪ੍ਰੈਸ਼ਰ ਆ ਇਹਨਾਂ ਦਾ ਐਂਡ ਸਟੇਜ ਜਾ ਕੇ ਜਾਂ ਤਾਂ ਹਾਰਟ ਅਟੈਕ ਹੁੰਦਾ ਹਾਰਟ ਫੇਲੀਅਰ ਹੁੰਦਾ ਜਾਂ ਸਟ੍ਰੋਕ ਹੁੰਦਾ। ਸੋ ਤੁਸੀਂ ਇਮੈਜਿਨ ਕਰੋ ਤੁਹਾਡੇ ਬਾਡੀ 'ਚ ਕਿੰਨਾ ਇਨਫਲੇਮੇਸ਼ਨ ਸ਼ੁਰੂ ਹੋ ਕੇ ਪਲੈਕ ਬਣ ਜਾਂਦੇ ਆਪਣੀ ਬਾਡੀ ਵਿੱਚ। ਵੀ ਲੂਜ਼ ਆਕਸੀਜਨ ਟੂ ਦਾ ਹਾਰਟ ਉਹਦੇ ਨਾਲ ਹਾਰਟ ਅਟੈਕ ਹੋ ਜਾਂਦਾ। ਵੀ ਲੂਜ਼ ਆਕਸੀਜਨ ਟੂ ਦਾ ਬ੍ਰੇਨ ਉਹਦੇ ਨਾਲ ਸਟ੍ਰੋਕ ਹੋ ਜਾਂਦਾ। ਆਰ ਹਾਰਟ ਹੈਜ਼ ਟੂ ਵਰਕ ਸੋ ਹਾਰਡ ਵਨ ਵੀਰ ਓਬੀਸ ਵਨ ਵੀ ਹੈਵ ਹਾਈ ਬਲੱਡ ਪ੍ਰੈਸ਼ਰ ਵਨ ਵੀ ਹੈਵ ਹਾਈ ਕੋਲੈਸਟਰੋਲ ਹੈ ਨਾ। ਆਪਣੇ ਹਾਰਟ 'ਤੇ ਇੰਨਾ ਪ੍ਰੈਸ਼ਰ ਪੈਂਦਾ that the heart even just begins to fail. ਸੋ ਤੁਸੀਂ ਇਮੈਜਿਨ ਕਰੋ ਤੁਸੀਂ ਡਾਇਟ ਜਾਂ ਲਾਈਫ ਸਟਾਈਲ ਚੇਂਜਸ ਨਹੀਂ ਕਰੋਗੇ ਤੁਹਾਡੇ ਗਾਂ ਹਾਰਟ ਦੀ ਪ੍ਰੋਬਲਮ ਹਾਰਟ ਅਟੈਕ ਤੱਕ ਹੀ ਪਹੁੰਚੂਗੀ ਜਾਂ ਸਟ੍ਰੋਕ ਤੱਕ ਪਹੁੰਚੂਗੀ। ਆਈ ਥਿੰਕ ਡਾਈਟ ਤੇ ਲਾਈਫ ਸਟਾਈਲ ਚੇਂਜਸ ਤਾਂ ਬਹੁਤ ਜ਼ਰੂਰੀ ਹੈਗੀਆਂ। ਰਿਤੂ ਆਖਿਰ ਦੇ ਵਿੱਚ ਕੋਈ tip share ਕਰਨਾ ਚਾਹੋ anything in closing? I just say take care of your bodies ਹਨਾ। we're only given this life to live one body ਜੇ ਆਪਾਂ ਇਹਦਾ ਨਹੀਂ ਖਿਆਲ ਰੱਖਦੇ then there's no point in living. Our quality of life is poor ਹਨਾ। take the best care of your body as you can and you have resources ਹਨਾ। don't get sick, there's no point. so diet change lifestyle ਅੱਛਾ ਇੱਕ ਛੋਟੀ ਜਿਹੀ ਗੱਲ ਜਾਂਦੇ ਜਾਂਦੇ ਇੱਕ ਛੋਟੀ ਜਿਹੀ ਬਰੀਫਲੀ ਕਰਨਾ ਚਾਹੁੰਦੇ ਆ। ਡਾਈਟ ਦੀ ਆਪਾਂ ਗੱਲ ਕਰ ਲਈ ਲਾਈਫ ਸਟਾਈਲ ਚੇਂਜਸ ਦੀ ਗੱਲ ਕਰ ਲਈ ਸਟ੍ਰੈਸ ਦਾ ਕਿੰਨਾ ਕੁ ਰੋਲ ਹੈ ਇਹਨਾਂ ਸਾਰੀਆਂ ਚੀਜ਼ਾਂ? 100% ਸਟ੍ਰੈਸ ਦਾ ਵੀ ਰੋਲ ਆ। ਅੱਜ ਕੱਲ੍ਹ ਆਪਣੀ ਕਮਿਊਨਿਟੀ ਮੋਸਟਲੀ doesn't know how to manage stress. There's a lot of stress ਹਨਾ everyday stress. A lot of times they can't handle the stress because they're not ਉਹਨਾਂ ਦੇ nutrients ਨਹੀਂ ਹੁੰਦੇ nutrients deficiency ਹੁੰਦੀ ਹੈ minerals deficiency ਹੁੰਦੀ ਹੈ they don't know how to handle the stress their hormones are off. Stress plays a huge role in all of this. We all need to manage our stress. If you are a really stressed out person you need to reach out get help. There's lots of resources out there. Don't struggle with that. ਹਾਂਜੀ ਥੈਂਕ ਯੂ ਸੋ ਮਚ ਡਾਕਟਰ ਰਿਤੂ ਪਹਿਲਾਂ ਤਾਂ ਇੱਥੇ ਆਉਣ ਲਈ ਸਾਡੇ ਨਾਲ ਇੰਨੀ ਇੰਪੋਰਟੈਂਟ ਇੰਨੀ ਅਹਿਮ ਜਾਣਕਾਰੀ ਸ਼ੇਅਰ ਕਰਨ ਲਈ। Thank you so much Jasmine for having me today.